हेलो वालिकुल आलम शब्द गुरु सतगुरु श्री गुरु गरीब नवाज मुजस्मा आबे हयात सरवरे कायनात साहिब श्री गुरु ग्रंथ साहिब महाराज की पावन पवित्र और मुकद्दस गोद दे च जुड़ बैठे बहुत ही मौजिज़ हाजरीन, आओ सब तो पहला गुरुदेव पातशाह की बख्शिश पवित्र फतेह बुलंद करिए। कोई रसना वांझी ना रहे, गज के आख्यो जी वाहिगुरु जी का खालसा वाहिगुरु जी की फतेह। आप जी सारे गुरु की गोद दे विच बैठ के सिख कौम के उपर वापरे तीसरे घल्लूघारे की याद मना रहे। सब तो अहम गल इस विषय नूं शुरू करन तो पहला कि साड़ी कौम दे उपर वापरिया यह कोई पहला दुखांत नहीं है। इस तो पहला भी कई घल्लूघारे साके शहादतां वापर चुके ने। और एक गल दा होर ख्याल अपनी जहनीयत दे विच रखियो कि हमेशा ये वरतारे जिउंदियां कौमां दे नाल वापरदे ने। जिहड़ियां कौमां अपनी विलक्षणता नूं अपनी दृढ़ता नूं अपने वखरीवें दे अहसास नूं दुनिया दे विच जिउंदा रखना चाहुंदियां ने उन्हां दे उपर ही ये वरतारे वापरदे ने। शहादतां देणियां पैंदियां ने, साके वापरदे ने, घल्लूघारे सहने पैंदे ने। जिहड़ियां कौमां समें दे नाल समझौता कर लैंदियां ने उन्हां दे नाल कदी ये वरतारे नहीं वापरदे। इतिहास नूं पढ़ के वेख लो, ओ लोग जिन्हां ने कौमियत दे तौर ते जुल्मी राज दे नाल समझौते कीते, जां कह सकते हैं कि इतिहास दे विच अनेकां मिसालां सानूं मिल जाणगियां कि जेकर अकबर दा राज है ते राजपुताने दे राजपूत भगवान दास वर्गे अपने परिवार दे विचों बेटी दा रिश्ता दे के उस दे नाल रिश्तेदारी बनाउंदे ने, ते कुदरत ने कि वह उस समय की शासक परता प्रवान करते ने, तो उन्होंने उपर यह वरतारे क्यों वापरनगे। उन्होंने इवें दियां शहादतां इवें दे साके या फिर ये घल्लूघारे क्यों सहने पैणगे। ये वरतारे केवल तो केवल उन्होंने कौमों के उपर वापरते ने, चाहे यहूदी होण चाहे सिख होण, जिहड़ियां कौमां अपने वक्रेपन नूं दुनिया दे विच दुनिया दे नक्शे दे उपर बरकरार रखना चाहुंदियां ने। पर इस वारी एक गल बड़ी वक्री रही है साडे इतिहास दे नालों कि एक तां असी इन्हां 35 सालां दे विच इस सारे वरतारे नूं परिभाषित नहीं कर सके। दूसरी गल ये रही है कि असी धोखा देण वाली लीडरशिप नूं वक्रे तौर पर परिभाषित नहीं कर सके, अपनी व्याख्या प्रणाली दे विच असी नहीं लिया सके। जदों कोई वरतारा वापरदा है तो कौमां दे जिहड़े विद्वान हुंदे ने स्कॉलर हुंदे ने उस वरतारे नूं परिभाषित करदे ने। अक्सर एक शब्द साडी मानसिकता दे विच वस चुका है जां सामने तुसी लिखिया भी पढ़ रहे हो, साका जून 1984। दरअसल ये साका नहीं, ये घल्लूघारा है। फिर साका की है? एक इस्लामी अदीब का शेर है, जे जान तो आनी जानी है इस जा की तो कोई बात नहीं, जिज दस से कोई मकतल में गया वो शान सलामत रहती है। चार फारसी भाषा के शब्द ने, कतल कातल मकतल और मकतूल। कतल है करन दी किरिया, कातल जेड़ा करता है, मकतल जिस जगह दे उपर कतल किया जाता है, तो मकतूल जिसका कतल किया जाता है। जदों ये चार चीज़ां इकट्ठियां हुंदियां ने, कतल कातल मकतर और मकतूल, पर इहदे विरोध दे विच कोई भी संघर्ष शस्त्रधारी नहीं किया जाता, तो उस वरतारे नूं साका कहा जाता है।
ਸਾਕੇ ਦੇ ਵਿੱਚ ਕਦੀ ਵੀ ਅੱਗੋਂ ਸ਼ਸਤਰਧਾਰੀ ਵਿਰੋਧ ਨਹੀਂ ਹੁੰਦਾ, ਹਥਿਆਰਬੰਦ ਵਿਰੋਧ ਨਹੀਂ ਹੁੰਦਾ। ਗੁਰੂ ਅਰਜਨ ਦੇਵ ਮਹਾਰਾਜ ਦੀ ਸ਼ਹਾਦਤ ਸਾਕਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਸਾਕਾ ਹੈ, ਨਨਕਾਣਾ ਸਾਹਿਬ ਦੇ ਵਿੱਚ ਜੋ ਵਾਪਰਿਆ ਉਹ ਸਾਕਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਵਿਖੇ ਸ਼ਹਾਦਤ ਸਾਕਾ ਹੈ, ਪਰ ਜੂਨ 84 ਦਾ ਇਹ ਵਰਤਾਰਾ ਸਾਕਾ ਨਹੀਂ ਹੈ, ਇਹ ਘੱਲੂਘਾਰਾ ਹੈ। ਇੱਥੋਂ ਤੱਕ ਕਿ ਕਈ ਵਾਰੀ ਅਸੀਂ ਆਪਣੀ ਅਕਸਰ ਸ਼ਬਦਾਵਲੀ ਦੇ ਵਿੱਚ ਇਹ ਵੀ ਕਹਿ ਦਿੰਦੇ ਹਾਂ ਸਾਕਾ ਚਮਕੌਰ, ਪਰ ਚਮਕੌਰ ਵੀ ਸਾਕਾ ਨਹੀਂ ਹੈ। ਅਸੀਂ ਕਹਿ ਦਿੰਦੇ ਹਾਂ, ਪਰ ਜਦੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਔਰੰਗਜ਼ੇਬ ਨੂੰ ਫਾਰਸੀ ਜ਼ਬਾਨ ਦੇ ਵਿੱਚ ਜ਼ਫਰਨਾਮਾ ਲਿਖਦੇ ਨੇ ਅਤੇ ਉਹ ਸਪਸ਼ਟ ਕਰ ਦਿੰਦੇ ਨੇ ਕਿ ਉਹ ਹੈ ਕੀ, ਉਹ ਕਹਿੰਦੇ ਨੇ ਗੁਰਸਨਾਹ ਕੇ ਕਾਰੇ ਕੁਨਦ ਚਿਹਲ ਨਰ ਬਾ ਦਹਿ ਲੱਕ ਬਰ ਆਇਦ ਬਰੋ ਬੇਖਬਰ ਚੂ ਦੀਦਮ ਬਾ ਨਾਹਰ ਬਾ ਆਮਦ ਬਾ ਜੰਗ ਚਸ਼ੀਦੇ ਯੱਕੇ ਤੀਰ ਮਨ ਬੇਦਰੰਗ। ਜੰਗ ਸ਼ਬਦ ਵਰਤਿਆ ਇੱਥੇ, ਚਮਕੌਰ ਜੰਗ ਹੈ, ਚਮਕੌਰ ਸਾਕਾ ਨਹੀਂ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਹਨਾਂ ਵਰਤਾਰਿਆਂ ਨੂੰ ਪ੍ਰਭਾਸ਼ਿਤ ਜ਼ਰੂਰ ਕਰੀਏ, ਕਿਉਂਕਿ ਆਉਣ ਵਾਲੀ ਪੀੜ੍ਹੀ ਨੇ ਇਹਨਾਂ ਸਾਡੀਆਂ ਪੈਦਾ ਕੀਤੀਆਂ ਪਰਿਭਾਸ਼ਾਵਾਂ ਦੇ ਵਿੱਚੋਂ ਇਸ ਸਾਰੇ ਵਰਤਾਰੇ ਨੂੰ ਪ੍ਰਭਾਸ਼ਿਤ ਕਰਕੇ ਉਸ ਦਾ ਅਧਿਐਨ ਕਰਨਾ ਹੈ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਜੋ ਕੁਛ ਹੋਇਆ ਉਹ ਸਾਡੀ ਨਸਲਕੁਸ਼ੀ ਸੀ, ਜੀਨੋਸਾਈਡ ਸੀ। ਅਕਸਰ ਅਸੀਂ ਉਸ ਨੂੰ ਪਿਛਲੇ 30-35 ਸਾਲ ਦੰਗੇ ਸ਼ਬਦ ਦੇ ਨਾਲ ਹੀ ਸੰਬੋਧਿਤ ਕਰਦੇ ਰਹੇ, ਦਿੱਲੀ ਦੇ ਦੰਗੇ। ਨਾ ਉਹ ਦੰਗੇ ਸੀ, ਨਾ ਉਹ ਦਿੱਲੀ ਦਾ ਸਾਕਾ ਸੀ, ਨਾ ਉਹ ਦਿੱਲੀ ਦਾ ਕਤਲੇਆਮ ਸੀ, ਉਹ ਸਾਡੀ ਨਸਲਕੁਸ਼ੀ ਸੀ। ਉਸਨੂੰ ਜੀਨੋਸਾਈਡ ਦੇ ਸ਼ਬਦ ਦੇ ਵਿੱਚ ਅਸੀਂ ਲੈ ਕੇ ਆਵਾਂਗੇ। ਸੋ ਮੇਰਾ ਕਹਿਣ ਤੋਂ ਇਹ ਭਾਵ ਸੀ ਕਿ ਜਿੰਨਾ ਵਰਤਾਰਿਆਂ ਦੀ ਯਾਦ ਦੇ ਵਿੱਚ ਅਸੀਂ ਜੁੜੇ ਬੈਠੇ ਹੁੰਦੇ ਹਾਂ, ਪਹਿਲੀ ਗੱਲ ਤਾਂ ਇਹ ਹੈ ਕਿ ਉਹਨਾਂ ਦੀ ਪਰਿਭਾਸ਼ਾ ਦਾ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ। ਦੂਸਰੀ ਗੱਲ ਕਿ ਸਿੱਖ ਕੌਮ ਦੇ ਉੱਪਰ ਪਹਿਲਾਂ ਵੀ ਘੱਲੂਘਾਰੇ ਵਾਪਰੇ ਨੇ। ਮੈਨੂੰ ਯਾਦ ਹੈ ਕਿ 1952 ਦੇ ਵਿੱਚ ਇੱਕ ਕਿਤਾਬ ਲਿਖੀ ਗਈ ਸੀ ਕਸ਼ਮੀਰ ਦਾ ਘੱਲੂਘਾਰਾ, ਪਰ ਹੈਰਾਨ ਆ ਕਿ ਸਾਡੇ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਵੀਰਾਂ ਦੀ ਮਾਨਸਿਕਤਾ ਦੇ ਵਿੱਚੋਂ ਉਹ ਘੱਲੂਘਾਰਾ ਮਨਫੀ ਹੋ ਚੁੱਕਾ। ਉਸਥੇ ਵੀ ਘੱਲੂਘਾਰੇ ਨੂੰ ਪ੍ਰਭਾਸ਼ਿਤ ਕੀਤਾ ਗਿਆ ਸੀ, ਤੁਸੀਂ ਤਕਰੀਬਨ ਸਾਰੇ ਪੁੰਛ ਔਰ ਮੁਜ਼ੱਫਰਾਬਾਦ ਤੋਂ ਰਹਿਣ ਵਾਲੇ ਹੋ ਜ਼ਿਆਦਾਤਰ ਪਰਿਵਾਰ ਜਿਹੜੇ ਨੇ, ਅਤੇ ਤੁਸੀਂ ਸਾਰੇ ਵੇਖਿਆ ਕਿ ਅਕਤੂਬਰ 1947 ਦੇ ਵਿੱਚ ਜਿਹੜਾ ਵਰਤਾਰਾ ਵਾਪਰਿਆ ਸੀ ਔਰ 30-35 ਹਜ਼ਾਰ ਸਿੱਖ ਦਾ ਜਿਹੜਾ ਕਤਲੇਆਮ ਕੀਤਾ ਗਿਆ ਸੀ, ਤਕਰੀਬਨ 23 ਅਕਤੂਬਰ ਤੋਂ ਲੈ ਕੇ 29 ਅਕਤੂਬਰ 1947 ਤੱਕ, ਉਹ ਵੀ ਇੱਕ ਘੱਲੂਘਾਰਾ ਸੀ। ਉਹ ਘੱਲੂਘਾਰਾ ਕਿਉਂ ਸੀ? ਕਿਉਂਕਿ ਅਨੇਕਾਂ ਤੁਹਾਡੇ ਪਿੰਡ ਨੇ ਜਿੱਥੇ ਸਿੱਖਾਂ ਨੇ ਉਸ ਸਮੇਂ ਕਬਾਇਲੀਆਂ ਦਾ ਸ਼ਸਤਰਧਾਰੀ ਰੂਪ ਦੇ ਵਿੱਚ ਮੁਕਾਬਲਾ ਵੀ ਕੀਤਾ। ਬੇਸ਼ੱਕ ਕਿ ਕੁਛ ਬੇਗੁਨਾਹ ਸ਼ਹੀਦ ਵੀ ਹੋਏ, ਕਤਲੇਆਮ ਵੀ ਹੋਇਆ, ਅਤਨਾ ਬੇਰਵਾ ਪਿੰਡ ਮਿਸਾਲ ਹੈ, ਹੋਰ ਵੀ ਮੁਜ਼ੱਫਰਾਬਾਦ ਦੀ ਮਿਸਾਲ ਹੈ, ਨਲੂਸ਼ੀ ਦੀ ਮਿਸਾਲ ਹੈ, ਉਸ ਤੋਂ ਪਿੱਛੇ ਚਲੇ ਜਾਈਏ ਤਾਂ ਐਪਟਾਬਾਦ ਦੀ ਮਿਸਾਲ ਹੈ। ਅਨੇਕਾਂ ਜਗ੍ਹਾ ਦੇ ਉੱਪਰ ਤੁਹਾਡੇ ਵਡੇਰਿਆਂ ਨੇ ਉਸ ਸਮੇਂ ਕਬਾਇਲੀਆਂ ਦਾ ਮੁਕਾਬਲਾ ਸ਼ਸਤਰਧਾਰੀ ਤਰੀਕੇ ਦੇ ਨਾਲ ਕੀਤਾ ਹੈ। ਇਸੇ ਕਰਕੇ 1952 ਦੇ ਵਿੱਚ ਹੀ ਤਕਰੀਬਨ 7 ਸਾਲ ਬਾਅਦ ਜਿਹੜੀ ਕਸ਼ਮੀਰ ਦੇ ਉਸ ਕਤਲੇਆਮ ਦੇ ਉੱਪਰ ਕਿਤਾਬ ਲਿਖੀ ਗਈ, ਉਹਦੇ ਵਿੱਚ ਵੀ ਸ਼ਬਦ ਵਰਤਿਆ ਗਿਆ ਜੰਮੂ ਕਸ਼ਮੀਰ ਦਾ ਘੱਲੂਘਾਰਾ। ਸੋ ਇਹ ਵਰਤਾਰਾ ਤੁਹਾਡੇ ਉੱਪਰ ਵੀ ਵਾਪਰ ਚੁੱਕਿਆ ਹੈ। ਪਰ ਜਦੋਂ ਅਸੀਂ 18ਵੀਂ ਸਦੀ ਦੇ ਘੱਲੂਘਾਰਿਆਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਘੱਲੂਘਾਰਿਆਂ ਦੇ ਵਿੱਚ ਅਤੇ 1984 ਦੇ ਘੱਲੂਘਾਰੇ ਦੇ ਵਿੱਚ ਇੱਕ ਵਰਤਾਰਾ ਵੱਖਰਾ ਹੈ। ਉਹ ਵਰਤਾਰਾ ਕੀ ਹੈ? ਅਹਿਮਦ ਸ਼ਾਹ ਅਬਦਾਲੀ ਜਿਸ ਵੇਲੇ ਵੱਡੇ ਘੱਲੂਘਾਰੇ ਦੇ ਦੌਰਾਨ ਕੋਪਰ ਹੀੜੇ ਦੇ ਮੈਦਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਕਰਦਾ ਹੈ, ਉਹ ਕਤਲੇਆਮ ਕੋਈ ਛੋਟਾ ਨਹੀਂ ਹੈ, ਇੰਨਾ ਵੱਡਾ ਕਤਲੇਆਮ ਹੈ ਕਿ 1-2 ਦਿਨਾਂ ਤੱਕ 40 ਤੋਂ ਲੈ ਕੇ 50 ਹਜ਼ਾਰ ਸਿੱਖ ਜਿਹੜਾ ਉਸ ਮੈਦਾਨੇ ਜੰਗ ਦੇ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਚੁੱਕਾ ਸੀ। ਅਤੇ ਬੱਚੇ ਕਿੰਨੇ ਕੁ ਹੋਣਗੇ? ਜਿਹੜੇ ਸਿੱਖ ਲੀਡਰਸ਼ਿਪ ਹੈ, ਜਿਹੜੀ ਉਸ ਸਮੇਂ ਦੀ ਆਗੂ ਪ੍ਰਣਾਲੀ ਹੈ,
ਜੇਕਰ ਉਹਦੇ ਬਚੇ ਹੋਏ ਸਿੱਖਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਸਾਡੇ ਪੁਰਾਤਨ ਸਰੋਤਾਂ ਦੇ ਵਿੱਚ ਸ਼ਬਦ ਆਉਂਦਾ ਹੈ, ਲੋਕ ਕਹੇ ਸਿੰਘ ਸਭ ਗਿਆ ਮਾਰਾ, ਬਚਿਓ 50 ਔਰ ਖੱਪ ਗਿਓ ਸਾਰਾ। ਕਿ ਕੇਵਲ ਅਤੇ ਕੇਵਲ ਉਸ ਮੈਦਾਨੇ ਜੰਗ ਦੇ ਵਿੱਚ 50-60 ਸਿੱਖ ਨੇ ਜਿਹੜੇ ਬਚੇ ਨੇ, ਅਤੇ ਜਿੰਨੇ ਵੀ ਬਚੇ ਨੇ ਉਹਨਾਂ ਦੇ ਵਿੱਚੋਂ ਇੱਕ ਵੀ ਸਿੱਖ ਐਸਾ ਨਹੀਂ ਜਿਸ ਦੇ ਜਿਸਮ ਦੇ ਉੱਪਰ 12 ਤੋਂ ਲੈ ਕੇ 18 ਤੱਕ ਜ਼ਖਮਾਂ ਦੇ ਨਿਸ਼ਾਨ ਨਾ ਹੋਣ। ਚਾਹੇ ਉਹ ਸਰਦਾਰ ਜੱਸਾ ਸਿੰਘ ਆਲੂਵਾਲੀਆ ਹੈ, ਚਾਹੇ ਉਹ ਸਰਦਾਰ ਕਰਮ ਸਿੰਘ ਹੈ, ਚਾਹੇ ਸਰਦਾਰ ਹਰੀ ਸਿੰਘ ਹੈ, ਅਤੇ ਚਾਹੇ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਚੜ੍ਹਤ ਸਿੰਘ ਹੈ, ਜਿੰਨੇ ਵੀ ਸਿੱਖ ਨੇ ਸਾਰੇ ਜ਼ਖਮੀ ਨੇ। ਪਰ ਉਹ ਵਰਤਾਰਾ ਵੱਖਰਾ ਕਿਉਂ ਹੈ? ਵੱਖਰਾ ਇਸ ਕਰਕੇ ਹੈ ਕਿ ਘੱਲੂਘਾਰਾ ਕੋਪਰ ਹੀੜੇ ਦੇ ਮੈਦਾਨ ਦੇ ਵਿੱਚ ਵਾਪਰਦਾ ਹੈ, ਅਤੇ ਜਦੋਂ ਵਾਪਸ ਅਬਦਾਲੀ ਲਾਹੌਰ ਆਉਂਦਾ ਹੈ ਅਤੇ ਲਾਹੌਰ ਦੇ ਸੂਬੇਦਾਰ ਨੂੰ ਇੱਕ ਸਵਾਲ ਕਰਦਾ ਹੈ। ਕੁਦਰਤਨ ਬਰਸਾਤਾਂ ਦੇ ਦਿਨ ਸ਼ੁਰੂ ਹੋ ਗਏ, ਅਬਦਾਲੀ ਕੋਲ ਜਲਦੀ ਵਾਪਸ ਨਾ ਜਾਇਆ ਗਿਆ ਅਤੇ ਉਹ 2.5 ਮਹੀਨੇ ਲਾਹੌਰ ਰੁਕਿਆ। ਔਰ ਇਹਨਾਂ ਦਿਨਾਂ ਦੇ ਵਿੱਚ ਸਿੱਖਾਂ ਦੇ ਵਿੱਚ ਕਿੰਨੀ ਦ੍ਰਿੜਤਾ, ਕਿੰਨੀ ਬਹਾਦਰੀ, ਕਿੰਨੀ ਏਕਤਾ, ਔਰ ਕਿੰਨਾ ਇਤਫਾਕ ਹੋਵੇਗਾ ਕਿ ਅਬਦਾਲੀ ਅਜੇ ਵਾਪਸ ਨਹੀਂ ਗਿਆ ਅਤੇ ਸਿੰਘਾਂ ਨੇ ਜੈਨ ਖਾਨ ਅਤੇ ਭੀਕਨ ਖਾਨ ਨੂੰ ਮੈਦਾਨੇ ਜੰਗ ਦੇ ਵਿੱਚ ਕਤਲ ਕਰਕੇ ਫਿਰ ਸਰਹੰਦ ਦੇ ਉੱਪਰ ਕਬਜ਼ਾ ਕਰ ਲਿਆ। ਇਹ ਬਹਾਦਰੀ ਸੀ, ਇਹ ਦ੍ਰਿੜਤਾ ਸੀ। ਏਸ਼ੀਆ ਦੀ ਸਭ ਤੋਂ ਵੱਡੀ ਤਾਕਤ ਅਹਿਮਦ ਸ਼ਾਹ ਅਬਦਾਲੀ, ਜਿਸ ਨੇ ਪਾਣੀਪਟ ਦੇ ਮੈਦਾਨ ਦੇ ਵਿੱਚ ਇੱਕ ਵਾਰੀ ਮਰੱਟਿਆਂ ਦਾ ਕਤਲੇਆਮ ਕੀਤਾ, ਉਸ ਤੋਂ ਬਾਅਦ ਮਰੱਟੇ ਉਸ ਦੇ ਅੱਗੇ ਸਿਰ ਨਹੀਂ ਚੁੱਕ ਸਕੇ। ਹਾਲਾਂਕਿ ਉਹਨਾਂ ਦੀ ਗਿਣਤੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਜੇ ਜਿਉਂਦੀ ਸੀ, ਪਰ ਸਾਡੇ ਤਾਂ ਬਚੇ 40 ਲੀਡਰ। ਉਹਨਾਂ 40 ਲੀਡਰਾਂ ਨੇ ਕੌਮ ਨੂੰ ਇੰਨੇ ਵਧੀਆ ਤਰੀਕੇ ਦੇ ਨਾਲ ਜਥੇਬੰਦ ਕੀਤਾ ਕਿ ਅਬਦਾਲੀ ਅਜੇ ਵਾਪਸ ਨਹੀਂ ਗਿਆ, ਸਿੰਘਾਂ ਨੇ ਫਿਰ ਸਰਹੰਦ 'ਤੇ ਕਬਜ਼ਾ ਕਰ ਲਿਆ। ਹੁਣ ਅਬਦਾਲੀ ਲਾਹੌਰ ਦੇ ਸੂਬੇਦਾਰ ਨੂੰ ਇੱਕ ਸਵਾਲ ਕਰਦਾ ਹੈ, ਕਹਿੰਦਾ ਮੈਂ ਮਰਹੱਟਿਆਂ ਦਾ ਇੱਕ ਵਾਰੀ ਪਾਣੀਪਤ ਦੇ ਮੈਦਾਨ ਦੇ ਵਿੱਚ ਲੱਕ ਤੋੜਿਆ ਹੈ, ਉਸ ਤੋਂ ਬਾਅਦ ਮੇਰੇ ਅੱਗੇ ਸਿਰ ਨਹੀਂ ਚੁੱਕ ਸਕੇ, ਆਹ ਕਿਹੜੀ ਕੌਮ ਹੈ? ਮੈਂ ਜਦੋਂ ਵੀ ਦਿੱਲੀ ਤੋਂ ਲੁੱਟ ਮਾਰ ਕਰਕੇ ਕਤਲੇਆਮ ਕਰਕੇ ਵਾਪਸ ਮੁੜਦਾ, ਕਿਤੇ ਚੜ੍ਹਤ ਸਿੰਘ, ਕਿਤੇ ਸਰਦਾਰ ਜੱਸਾ ਸਿੰਘ, ਕਿਤੇ ਜੱਸਾ ਸਿੰਘ ਰਾਮਗੜੀਆ, ਕਿਤੇ ਸਰਦਾਰ ਬਘੇਲ ਸਿੰਘ, ਕਿਤੇ ਸਰਦਾਰ ਕਰਮ ਸਿੰਘ ਮੇਰਾ ਰਾਹ ਰੋਕ ਕੇ ਮੈਨੂੰ ਫਿਰ ਲੁੱਟ ਲੈਂਦੇ ਨੇ, ਇਹਨਾਂ ਦਾ ਆਗੂ ਕੌਣ ਹੈ? ਹੁਣ ਖਿਆਲ ਕਰਿਓ ਅੱਜ ਦੀ ਟ੍ਰੈਜਡੀ ਕਿ ਕੌਮ ਦੇ ਕੋਲ ਸੰਤ ਜਰਨੈਲ ਸਿੰਘ ਵਰਗਾ ਆਗੂ ਨਹੀਂ ਹੈ। ਅੱਜ ਦੀ ਟ੍ਰੈਜਡੀ ਇਹ ਹੈ, ਉਸ ਸਮੇਂ ਸਾਡੀ ਲੀਡਰਸ਼ਿਪ ਕਿਵੇਂ ਦੀ ਸੀ ਕਿ ਲਾਹੌਰ ਦਾ ਸੂਬੇਦਾਰ ਅਬਦਾਲੀ ਨੂੰ ਜਵਾਬ ਦਿੰਦਾ ਹੈ, ਕਹਿੰਦਾ ਹੈ ਕਿ ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ। ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਅੰਮ੍ਰਿਤਸਰ ਦਰਬਾਰ ਸਾਹਿਬ ਇੱਕ ਐਸਾ ਅੰਮ੍ਰਿਤ ਸਰੋਵਰ ਦੇ ਦਿੱਤਾ ਹੈ ਕਿ ਇਹ ਜਦੋਂ ਵੀ ਉਸ ਦੇ ਵਿੱਚ ਇਸ਼ਨਾਨ ਕਰਦੇ ਨੇ ਇਹ ਚੜ੍ਹਦੀ ਕਲਾ 'ਚ ਆ ਜਾਂਦੇ ਨੇ। ਉਸ ਤੋਂ ਬਾਅਦ ਅਬਦਾਲੀ ਜਿਹੜਾ ਉਹ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕਰਦਾ ਹੈ। ਇਸ ਦਾ ਮਤਲਬ ਕਿ ਹਮਲਾ ਕਰਨ ਦੇ ਵਿੱਚ ਅਤੇ ਘੱਲੂਘਾਰਾ ਵਾਪਰਨ ਦੇ ਵਿੱਚ ਇੱਕ ਵਕਤ ਦਾ ਅੰਤਰ ਹੈ। ਉਸ ਤੋਂ ਪਹਿਲਾਂ ਛੋਟਾ ਘੱਲੂਘਾਰਾ ਵਾਪਰਦਾ ਹੈ, ਉਸ ਘੱਲੂਘਾਰੇ ਦੇ ਵਿੱਚ ਕਾਨੂੰਆਨ ਦੇ ਸ਼ੰਭ ਦੇ ਵਿੱਚ 18 ਤੋਂ ਲੈ ਕੇ 20,000 ਸਿੱਖ ਸ਼ਹੀਦ ਹੁੰਦੇ ਨੇ। ਸਰਦਾਰ ਜੱਸਾ ਸਿੰਘ ਆਲੂਵਾਲੀਆ ਜ਼ਖਮੀ ਹੈ, ਸੁੱਖਾ ਸਿੰਘ ਮਾੜੀ ਕੰਬੋ ਕੇ ਜ਼ਖਮੀ ਹੈ, ਤਾਰਾ ਸਿੰਘ ਸ਼ਹੀਦ ਹੋ ਗਏ, ਗੁਰਦਿਆਲ ਸਿੰਘ ਸ਼ਹੀਦ ਹੋ ਗਏ, ਚੜ੍ਹਤ ਸਿੰਘ ਜ਼ਖਮੀ ਹੈ। ਪਰ ਉਸ ਘੱਲੂਘਾਰੇ ਦੇ ਵਿੱਚ ਸਿੱਖਾਂ ਦੇ ਕਤਲੇਆਮ ਤੋਂ ਬਾਅਦ ਦੇ ਵਿੱਚ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। ਪਰ ਇਹ ਵਰਤਾਰਾ ਇਸ ਸਦੀ ਦੇ ਵਿੱਚ ਜਿਹੜਾ ਘੱਲੂਘਾਰਾ ਵਾਪਰਿਆ ਹੈ, ਇਹ ਬਿਲਕੁਲ ਇੱਕੋ ਸਮੇਂ ਵਾਪਰਿਆ ਹੈ ਕਿ ਘੱਲੂਘਾਰਾ ਵੀ ਉਸ ਜਗ੍ਹਾ ਦੇ ਉੱਪਰ ਵਾਪਰਿਆ ਜਿੱਥੇ ਸਿੱਖਾਂ ਦਾ ਮੁਕੱਦਸ ਅਸਥਾਨ ਹੈ। ਇਹ ਘਟਨਾਕ੍ਰਮ ਪਹਿਲੀ ਵਾਰੀ ਵਾਪਰਿਆ ਇਤਿਹਾਸ ਦੇ ਵਿੱਚ ਕਿ ਘੱਲੂਘਾਰਾ ਔਰ ਹਰਿਮੰਦਰ ਸਾਹਿਬ ਦੇ ਉੱਪਰ ਹਮਲਾ ਕਰਨ ਦੀ ਜਿਹੜੀ ਕਿਰਿਆ ਉਹ ਇਕੱਠੀ ਹੋ ਰਹੀ ਹੈ। ਔਰ ਇਸ ਕਿਰਿਆ ਦੇ ਵਿੱਚ ਸਾਡੀ ਜਿਹੜੀ ਲੀਡਰਸ਼ਿਪ ਸੀ, ਮਾਫ਼ ਕਰਨਾ, ਕਈ ਵਾਰੀ ਤਾਂ ਅਸੀਂ ਅਜੇ ਤੱਕ ਵੀ ਸੰਤ ਜਰਨੈਲ ਸਿੰਘ ਹੁਣਾਂ ਦੇ ਬਾਰੇ ਵੀ ਇਹ ਸ਼ਬਦ ਅਕਸਰ ਮੀਡੀਏ ਦੇ ਵਿੱਚ, ਅਖਬਾਰਾਂ ਦੇ ਵਿੱਚ ਕਹਿ ਦਿੰਦੇ ਹਾਂ ਕਿ ਸੰਤ ਭਿੰਡਰਾਂਵਾਲਾ ਤਾਂ ਕਾਂਗਰਸ ਦਾ ਏਜੰਟ ਸੀ। ਹੁਣ ਜਿਹੜਾ ਆਪਣੀ ਮਾਨਸਿਕਤਾ ਦੇ ਵਿੱਚ ਇੱਕ ਵਿਚਾਰ ਨੂੰ ਲੈ ਕੇ ਆਇਓ ਕਿ ਜੇਕਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਕਾਂਗਰਸ ਦੇ ਏਜੰਟ ਸੀ
ਜਿੱਥੇ ਕਾਂਗਰਸ ਦੇ ਸਤਾਏ ਹੋਏ ਦੋ ਅਹਿਮ ਵਿਅਕਤੀ ਸੰਤ ਜਰਨੈਲ ਸਿੰਘ ਦੇ ਨਾਲ ਕਿਉਂ ਖੜੇ ਹੋਏ, ਇੱਕ ਸੀ ਸਰਦਾਰ ਕਪੂਰ ਸਿੰਘ IAS ਅਤੇ ਇੱਕ ਜਨਰਲ ਸ਼ਵੇਕ ਸਿੰਘ। ਦੋਵੇਂ ਹੀ ਇਸ ਸਰਕਾਰ ਦੇ ਸਤਾਏ ਹੋਏ ਨੇ। ਦੋਹਾਂ ਦੇ ਨਾਲ ਇਸ ਕਰਕੇ ਧੱਕਾ ਕੀਤਾ ਗਿਆ ਕਿ ਉਹ ਸਿੱਖ ਨੇ। ਕਿਤੇ ਤੁਹਾਨੂੰ ਮੌਕਾ ਮਿਲੇ ਤਾਂ ਸਰਦਾਰ ਕਪੂਰ ਸਿੰਘ ਦੀ ਆਪਣੀ ਕਿਤਾਬ ਸਾਚੀ ਸਾਖੀ ਨੂੰ ਜ਼ਰੂਰ ਪੜ੍ਹਿਓ। ਤੁਹਾਨੂੰ ਪਤਾ ਲੱਗ ਜਾਵੇਗਾ ਕਿ ਇੱਕ IAS ਆਫੀਸਰ ਬਤੌਰ ਸਿੱਖ ਉਹ ਹਿੰਦੂਤਵ ਦੀ ਜਾਂ ਜਿਸ ਨੂੰ ਅਸੀਂ ਬ੍ਰਹਮਨਿਸਟਿਕ ਨੈਸ਼ਨਲਿਜ਼ਮ ਕਹਿੰਦੇ ਹਾਂ, ਉਹਦੇ ਵਿਤਕਰੇ ਦਾ ਸ਼ਿਕਾਰ ਕਿਸ ਤਰ੍ਹਾਂ ਹੁੰਦਾ। ਜਿਹੜਾ ਖੁਦ ਕਾਂਗਰਸ ਦੇ ਵਿਤਕਰੇ ਦਾ ਸ਼ਿਕਾਰ ਹੈ ਉਹ ਕਾਂਗਰਸ ਦੇ ਏਜੰਟ ਦੀ ਮਦਦ ਕਿਉਂ ਕਰੇਗਾ? ਅਗਲੀ ਗੱਲ ਜਨਰਲ ਸ਼ਵੇਕ ਸਿੰਘ। ਜਨਰਲ ਸ਼ਵੇਕ ਸਿੰਘ ਉਹ ਜਰਨੈਲ ਨੇ ਜਿਨ੍ਹਾਂ ਨੇ ਜਗਜੀਤ ਸਿੰਘ ਅਰੋੜਾ ਦੇ ਨਾਲ ਬੰਗਲਾਦੇਸ਼ ਦੀ ਜੰਗ ਦੇ ਵਿੱਚ ਮੁਕਤੀਵਾਨੀ ਫੌਜ ਦੀ ਅਗਵਾਈ ਕੀਤੀ, ਔਰ ਦੁਨੀਆ ਦੇ ਵਿੱਚ ਜੇਕਰ ਸਭ ਤੋਂ ਵੱਡਾ ਕੋਈ ਆਤਮ ਸਮਰਪਣ ਹੋਇਆ ਤਾਂ ਉਹ ਬੰਗਲਾਦੇਸ਼ ਦੇ ਵਿੱਚ ਹੋਇਆ ਜਦੋਂ ਜਨਰਲ ਨਿਆਜ਼ੀ ਦੀ ਅਗਵਾਈ ਦੇ ਵਿੱਚ 91,000 ਪਾਕਿਸਤਾਨੀ ਫੌਜ ਨੇ ਇਹਨਾਂ ਦੋ ਸਿੱਖ ਜਰਨੈਲਾਂ ਦੇ ਅੱਗੇ ਆਪਣੇ ਹਥਿਆਰ ਰੱਖ ਦਿੱਤੇ। ਹੁਣ ਕੀ ਜਨਰਲ ਸ਼ਵੇਕ ਸਿੰਘ ਇੱਕ ਆਮ ਇਨਸਾਨ ਸੀ? ਮੈਂ ਅਕਸਰ ਜਦੋਂ ਉਹਨਾਂ ਦੀ ਫੌਜ ਦੇ ਵਿੱਚ ਜਿਹੜੇ ਦਸਤਾਵੇਜ਼ ਸੀ ਉਹਨਾਂ ਨੂੰ ਪੜ੍ਹਿਆ ਤਾਂ ਮੈਂ ਹੈਰਾਨ ਰਹਿ ਗਿਆ। ਉਸ ਦਸਤਾਵੇਜ਼ ਦੇ ਵਿੱਚ ਇੱਕ ਗੱਲ ਬੜੀ ਅਹਿਮ ਲਿਖੀ ਹੈ, ਭਾਵੇਂ ਕਿ ਉਹ ਲਿਖਣ ਵਾਲਾ ਵੀ ਇੱਕ ਫੌਜੀ ਹੈ, ਇੱਕ ਸਿੱਖ ਹੈ ਅਤੇ ਜਨਰਲ ਸ਼ਵੇਕ ਸਿੰਘ ਦਾ ਨੇੜੇ ਦਾ ਜਾਣਕਾਰ ਹੈ ਬ੍ਰਿਗੇਡੀਅਰ ਬਲ। ਉਹ ਲਿਖਦਾ ਹੈ ਕਿ ਜਨਰਲ ਸ਼ਵੇਕ ਸਿੰਘ ਦੇ ਵਿੱਚ ਸਿੱਖੀ ਭਾਵਨਾਵਾਂ ਬੜੀ ਪ੍ਰਬਲ ਸੀ, ਔਰ ਉਸ ਭਾਵਨਾ ਦੇ ਪ੍ਰਬਲ ਹੋਣ ਦਾ ਕਾਰਨ ਸੀ ਕਿ ਸ਼ਵੇਕ ਸਿੰਘ ਦਾ ਸੰਬੰਧ ਮਹਿਤਾਬ ਸਿੰਘ ਮੀਰਾਂਕੋਟ ਦੇ ਖਾਨਦਾਨ ਦੇ ਨਾਲ ਸੀ। ਸਰਦਾਰ ਮਹਿਤਾਬ ਸਿੰਘ ਮੀਰਾਂਕੋਟ ਤੁਸੀਂ ਸਾਰੇ ਜਾਣਦੇ ਹੋਵੋਗੇ। ਇਤਿਹਾਸ ਦੇ ਵਿੱਚ ਜੇਕਰ ਤੁਸੀਂ ਪਿੱਛੇ ਜਾਣਾ ਹੈ ਤਾਂ ਇੱਕ ਸਿੱਖ ਹੋਏ ਨੇ ਗੁਰਦਿਆਲ ਰਾਏ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਖੰਡੇ ਬਾਟੇ ਦੀ ਪਾਹੁਲ ਲਈ ਅਤੇ ਗੁਰਦਿਆਲ ਸਿੰਘ ਬਣੇ। ਉਹਨਾਂ ਦਾ ਅੱਗੋਂ ਇੱਕ ਬੇਟਾ ਸੀ ਸਰਦਾਰ ਹਰਾ ਸਿੰਘ, ਅਤੇ ਸਰਦਾਰ ਹਰਾ ਸਿੰਘ ਦਾ ਬੇਟਾ ਸੀ ਮਹਿਤਾਬ ਸਿੰਘ ਮੀਰਾਂਕੋਟ। ਮਹਿਤਾਬ ਸਿੰਘ ਮੀਰਾਂਕੋਟ ਉਹ ਸਿੱਖ ਸੀ ਜਿਸ ਵੇਲੇ ਸਿੱਖਾਂ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਮੰਡਿਆਲੇ ਦਾ ਚੌਧਰੀ ਮਸਾਹੂਦੀਨ, ਜਿਸ ਨੂੰ ਅਸੀਂ ਛੋਟਾ ਨਾਮ ਮੱਸਾ ਰੰਗੜ ਦੇ ਨਾਮ ਦੇ ਨਾਲ ਜਾਣਦੇ ਹਾਂ, ਉਹ ਹਰਿਮੰਦਰ ਸਾਹਿਬ ਦੇ ਅੰਦਰ ਬੇਅਦਬੀ ਕਰ ਰਿਹਾ, ਵੇਸਵਾਵਾਂ ਨੂੰ ਨਚਾ ਰਿਹਾ, ਮੁਜ਼ਰੇ ਹੋ ਰਹੇ ਨੇ, ਅਨੇਕਾਂ ਤਰ੍ਹਾਂ ਦੀ ਉੱਥੇ ਬੇਅਦਬੀ ਹੋ ਰਹੀ ਹੈ। ਅਤੇ ਉਸ ਮੱਸੇ ਰੰਗੜ ਦਾ ਸਿਰ ਲਾਹ ਕੇ ਲੈ ਜਾਣ ਵਾਲੇ ਸੀ ਸਰਦਾਰ ਮਹਿਤਾਬ ਸਿੰਘ ਮੀਰਾਂਕੋਟ ਅਤੇ ਸੁੱਖਾ ਸਿੰਘ ਮਾੜੀ ਕੰਬੋਕੇ। ਕਿਤੇ ਤੁਹਾਨੂੰ ਪੜ੍ਹਨ ਦਾ ਮੌਕਾ ਮਿਲੇ ਅਤੇ ਪੰਥ ਪ੍ਰਕਾਸ਼ ਸਰਦਾਰ ਰਤਨ ਸਿੰਘ ਭੰਗੂ ਦਾ ਲਿਖਿਆ ਹੋਇਆ, ਉਹਦੇ ਸ਼ਬਦ ਬੜੇ ਅਹਿਮ ਨੇ ਕਿ ਮੱਸੇ ਕਾ ਸਿਰ ਸਿੰਘ ਉਤਾਰਿਓ ਜਿਉਂ ਕਰ ਵੇਲੋਂ ਕੱਦੂਆ ਡਾਰਿਓ। ਜਿਸ ਤਰ੍ਹਾਂ ਸਾਡੀਆਂ ਬੀਬੀਆਂ ਵੇਲ ਦੇ ਨਾਲੋਂ ਕੱਦੂ ਨੂੰ ਲਾਹ ਕੇ ਲੈ ਜਾਂਦੀਆਂ ਨੇ ਨਾ, ਸਿੰਘ ਇਸ ਤਰ੍ਹਾਂ ਮੱਸਾ ਰੰਗੜ ਦਾ ਸਿਰ ਲਾਹ ਕੇ ਲੈ ਗਏ। ਇਹ ਮੱਸਾ ਰੰਗੜ ਦਾ ਸਿਰ ਲੈ ਕੇ ਲੈ ਜਾਣ ਵਾਲਾ ਸੀ ਸਰਦਾਰ ਮਹਿਤਾਬ ਸਿੰਘ ਭੰਗੂ, ਮੀਰਾਂਕੋਟ ਪਿੰਡ ਦਾ ਰਹਿਣ ਵਾਲਾ। ਜਦੋਂ ਮੱਸਾ ਰੰਗੜ ਦੇ ਪਰਿਵਾਰ ਨੂੰ ਪਤਾ ਲੱਗਾ ਕਿ ਸਾਡੇ ਪਰਿਵਾਰ ਦੇ ਉਸ ਚੌਧਰੀ ਦਾ ਜਿਹੜਾ ਸਿਰ ਹੈ ਉਹ ਸਿੱਖ ਲਾ ਕੇ ਲੈ ਗਏ ਨੇ, ਅਤੇ ਉਹਨਾਂ ਨੇ ਬਿਨਾਂ ਸਿਰ ਦੀ ਲਾਸ਼ ਲਾਹੌਰ ਜਾ ਕੇ ਉਸ ਵੇਲੇ ਲਾਹੌਰ ਦੇ ਸੂਬੇਦਾਰ ਦੇ ਅੱਗੇ ਰੱਖ ਦਿੱਤੀ ਕਿ ਜਿੰਨਾ ਚਿਰ ਤੱਕ ਮੱਸੇ ਰੰਗੜ ਦਾ ਸਿਰ ਲਾਉਣ ਵਾਲੇ ਸਿੱਖਾਂ ਦੇ ਸਿਰ ਨਹੀਂ ਲਾਏ ਜਾਂਦੇ ਉਨਾ ਚਿਰ ਤੱਕ ਅਸੀਂ ਇਸ ਦਾ ਦਫਨ ਅਤੇ ਕਫਨ ਦੀ ਕਿਰਿਆ ਨਹੀਂ ਕਰਾਂਗੇ, ਅਸੀਂ ਇਸ ਦੀ ਨਮਾਜ਼ੇ ਜਨਾਜ਼ਾ ਔਰ ਨਮਾਜ਼ੇ ਮੈਯਤ ਨਹੀਂ ਪੜਾਂਗੇ। ਸਰਦਾਰ ਮਹਿਤਾਬ ਸਿੰਘ ਮੀਰਾਂਕੋਟ ਨੂੰ ਲੱਭਣ ਦੇ ਵਾਸਤੇ ਫੌਜ ਭੇਜ ਦਿੱਤੀ ਗਈ। ਪਤਾ ਲੱਗਾ ਕਿ ਮਹਿਤਾਬ ਸਿੰਘ ਮੀਰਾਂਕੋਟ ਉਹ ਤਾਂ ਆਪਣੇ ਬਾਕੀ ਸਿੱਖਾਂ ਦੇ ਨਾਲ ਦਲ ਦੇ ਵਿੱਚ ਜਾ ਚੁੱਕਾ ਹੈ, ਪਰ ਉਸ ਦਾ 5-6 ਸਾਲ ਦਾ ਬੇਟਾ ਰਾਏ ਸਿੰਘ ਪਿੰਡ ਮੀਰਾਂਕੋਟ ਦੇ ਵਿੱਚ ਹੈ। ਜਦੋਂ ਮਹਿਤਾਬ ਸਿੰਘ ਮੀਰਾਂਕੋਟ ਨੇ ਘਰ ਛੱਡਿਆ ਅਤੇ ਆਪਣਾ 5-6 ਸਾਲ ਦਾ ਬੇਟਾ ਆਪਣੇ ਇੱਕ ਪੱਗਵੱਟ ਦੋਸਤ, ਪੱਗਵੱਟ ਭਰਾ ਨੱਥੇ ਚੌਧਰੀ ਦੇ ਘਰ ਛੱਡ ਦਿੱਤਾ। ਨੱਥੇ ਚੌਧਰੀ ਦੇ ਘਰ ਉਹ ਬੱਚਾ ਹੈ। ਸਰਕਾਰ ਨੂੰ, ਹਕੂਮਤ ਨੂੰ ਪਤਾ ਲੱਗ ਗਿਆ ਕਿ ਮਹਿਤਾਬ ਸਿੰਘ ਮੀਰਾਂਕੋਟ ਦਾ ਜਿਹੜਾ 5-6 ਸਾਲ ਦਾ ਪੁੱਤਰ ਹੈ ਉਹ ਨੱਥੇ ਚੌਧਰੀ ਦੇ ਘਰ ਹੈ। ਪਿੰਡ ਨੂੰ ਘੇਰਾ ਪਾ ਲਿਆ ਗਿਆ।
ਪਿੰਡ ਨੂੰ ਘੇਰਾ ਪਾ ਕੇ ਸਰਕਾਰ ਦੇ ਸਿਪਾਹੀ ਜਿਹੜੇ ਨੇ ਉਹ ਨੱਥੇ ਨੂੰ ਬੁਲਾਉਂਦੇ ਨੇ ਅਤੇ ਕਹਿੰਦੇ ਨੇ ਕਿ ਸਾਡੇ ਕੋਲ ਪੱਕੀ ਮੁਖਬਰੀ ਹੈ, ਸਾਡੇ ਕੋਲ ਪੂਰਾ ਇਹ ਖਬਰ ਹੈ, ਪਤਾ ਲੱਗ ਚੁੱਕਾ ਹੈ ਕਿ ਤੇਰੇ ਘਰ ਮਹਿਤਾਬ ਸਿੰਘ ਦਾ ਪੁੱਤਰ ਹੈ, ਤੂੰ ਸਾਡੇ ਹਵਾਲੇ ਕਰ ਦੇ। ਮਹਿਤਾਬ ਸਿੰਘ ਨੇ ਕਿਹਾ, ਕਹਿੰਦਾ ਠੀਕ ਹੈ, ਮਾਫ਼ ਕਰਨਾ, ਨੱਥੂ ਖਹਿਰਾ ਕਹਿੰਦਾ ਠੀਕ ਹੈ, ਤੁਹਾਨੂੰ ਖਬਰ ਠੀਕ ਮਿਲੀ ਹੈ ਕਿ ਮੇਰੇ ਘਰ ਦੇ ਵਿੱਚ ਮਹਿਤਾਬ ਸਿੰਘ ਦਾ ਪੁੱਤਰ ਹੈ, ਮੈਂ ਤੁਹਾਡੇ ਸਾਹਮਣੇ ਉਸਨੂੰ ਪੇਸ਼ ਕਰ ਦਿੰਦਾ, ਪਰ ਇੱਕ ਸ਼ਰਤ ਦੇ ਉੱਪਰ ਕਿ 5-6 ਸਾਲ ਦਾ ਬੱਚਾ ਹੈ, ਉਸਨੂੰ ਕਤਲ ਨਾ ਕਰਿਓ, ਮੈਂ ਪੇਸ਼ ਕਰ ਦਿੰਦਾ। ਪਰ ਉਸੇ ਵੇਲੇ ਮੱਸਾ ਰੰਗੜ ਦਾ ਸਾਲਾ ਬੋਲਿਆ, ਕਹਿੰਦਾ ਹੈ ਕਿ ਮਹਿਤਾਬ ਸਿੰਘ ਤਾਂ ਸਾਡੇ ਬਹਿਨੋਈ ਦਾ, ਸਾਡੇ ਜੀਜੇ ਦਾ ਸਿਰ ਵੱਢ ਕੇ ਲੈ ਗਿਆ, ਅਤੇ ਅਸੀਂ ਉਸਦੇ ਬੱਚੇ ਦੇ ਨਾਲ ਰਹਿਮ ਕਿਉਂ ਕਰੀਏ? ਬੱਚੇ ਨੂੰ ਪੇਸ਼ ਕਰੋ, ਉਸਨੂੰ ਕਤਲ ਕਰਨਾ ਜਾਂ ਉਸਨੂੰ ਜੇਲ੍ਹ 'ਚ ਲੈ ਕੇ ਜਾਣਾ, ਉਹ ਸਾਡੀ ਮਰਜ਼ੀ ਹੈ। ਨੱਥਾ ਆਪਣੇ ਘਰ ਆਇਆ, ਘਰ ਦੇ ਵਿੱਚ ਇੱਕ ਪੁੱਤਰ ਸੀ, ਇੱਕ ਨੌਕਰ ਸੀ, ਇੱਕ ਇਸਦਾ ਭਣੇਵਾਂ ਸੀ, ਇੱਕ ਆਪ, ਇਹ ਤਿੰਨ ਜਾਣੇ ਨੇ। ਘਰ ਦੇ ਵਿੱਚ ਸਲਾਹ ਕੀਤੀ ਕਿ ਬੱਚੇ ਨੂੰ ਹਕੂਮਤ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾਵੇ ਜਾਂ ਫਿਰ ਬੱਚੇ ਨੂੰ ਬਚਾਇਆ ਜਾਵੇ। ਚੌਧਰੀ ਨੱਥੇ ਦੇ ਪੁੱਤਰ ਨੇ ਇੱਕ ਗੱਲ ਬੜੀ ਕਮਾਲ ਦੀ ਕਹੀ ਹੈ, ਕਹਿੰਦਾ ਪਿਤਾ ਜੀ, ਜੇਕਰ ਤੁਸੀਂ ਅੱਜ ਆਪਣੇ ਦੋਸਤ ਦੇ ਪੁੱਤਰ ਨੂੰ ਹਕੂਮਤ ਦੇ ਹਵਾਲੇ ਕਰ ਦਿਓਗੇ ਨਾ, ਤਾਂ ਸਾਡੇ ਪਰਿਵਾਰ ਦੇ ਉੱਪਰ ਪੀੜ੍ਹੀਆਂ ਦੇ ਵਾਸਤੇ ਕਲੰਕ ਲੱਗ ਜਾਵੇਗਾ। ਪਰ ਜੇਕਰ ਅੱਜ ਤੁਸੀਂ ਉਸ ਪੁੱਤਰ ਨੂੰ ਬਚਾਉਣ ਦੇ ਵਾਸਤੇ ਆਪਣਾ ਆਪਾ ਕੁਰਬਾਨ ਕਰ ਦਿਓਗੇ ਨਾ, ਤਾਂ ਸਾਡੇ ਪਰਿਵਾਰ ਦਾ ਨਾਮ ਇਤਿਹਾਸ ਦੇ ਵਿੱਚ ਅਮਰ ਹੋ ਜਾਵੇਗਾ। ਇਹ ਗੱਲ ਵੱਖਰੀ ਹੈ, ਅਸੀਂ ਉਹ ਨਾਮ ਅਮਰ ਹੋਣ ਨਹੀਂ ਦਿੱਤਾ। ਮੈਂ ਅੱਗੇ ਜਾ ਕੇ ਗੱਲ ਸਾਂਝੀ ਕਰਦਾ ਹਾਂ ਕਿਵੇਂ ਅਮਰ ਨਹੀਂ ਹੋਣ ਦਿੱਤਾ ਅਸੀਂ। ਸਰਦਾਰ ਨੱਥਾ ਖਹਿਰਾ ਜਿਹੜਾ ਪਿੰਡ ਦਾ ਚੌਧਰੀ ਸੀ, ਉਸ ਨੇ ਮਹਿਤਾਬ ਸਿੰਘ ਮੀਰਾਂਕੋਟ ਦੇ 5-6 ਸਾਲ ਦੇ ਪੁੱਤਰ ਰਾਏ ਸਿੰਘ ਨੂੰ ਚੁੱਕਿਆ ਔਰ ਪਿੰਡ ਤੋਂ ਬਾਹਰ ਚਲਾ ਗਿਆ। ਨਾਲ ਉਸ ਦਾ ਪੁੱਤਰ, ਨਾਲ ਭਣੇਵਾਂ, ਨਾਲ ਇੱਕ ਨੌਕਰ। ਫੌਜ ਨੇ ਪਿੱਛਾ ਕੀਤਾ, ਮੁਕਾਬਲਾ ਹੋਇਆ, ਗੋਲੀਆਂ ਮੁੱਕ ਗਈਆਂ, ਕਮਾਨ ਦੀ ਵਰਤੋਂ ਕੀਤੀ, ਕਮਾਨ ਦੀ ਤੰਦੀ ਟੁੱਟ ਗਈ, ਤਲਵਾਰਾਂ ਦੇ ਨਾਲ ਮੁਕਾਬਲਾ ਕੀਤਾ। ਨੱਥਾ ਚੌਧਰੀ ਵੀ ਆਪਣੇ ਦੋਸਤ ਦੇ ਪੁੱਤਰ ਨੂੰ ਬਚਾਉਂਦਾ ਸ਼ਹੀਦ ਹੋ ਗਿਆ, ਉਸਦਾ ਪੁੱਤਰ ਵੀ ਸ਼ਹੀਦ ਹੋ ਗਿਆ, ਉਸਦਾ ਨੌਕਰ ਵੀ ਸ਼ਹੀਦ ਹੋ ਗਿਆ, ਉਸਦਾ ਭਣੇਵਾਂ ਵੀ ਸ਼ਹੀਦ ਹੋ ਗਿਆ, ਅਤੇ ਇਹ ਜਿਹੜਾ 5 ਸਾਲ ਦਾ ਬੱਚਾ ਰਾਏ ਸਿੰਘ ਸੀ, ਇਹਦੀ ਗਰਦਨ ਦੇ ਉੱਪਰ ਫੱਟ ਲੱਗਾ, ਜ਼ਖਮੀ ਹੋ ਕੇ ਜ਼ਮੀਨ 'ਤੇ ਡਿੱਗ ਪਿਆ, ਅਤੇ ਜਿਹੜੀ ਮੁਗਲ ਫੌਜ ਸੀ ਇਸ ਨੂੰ ਮਰਿਆ ਸਮਝ ਕੇ ਛੱਡ ਕੇ ਚਲੀ ਗਈ। ਪਿੱਛੋਂ ਇੱਕ ਔਰਤ ਆ ਰਹੀ ਸੀ, ਅੰਮ੍ਰਿਤਸਰ ਦੇ ਇੱਕ ਕੋਲ ਪਿੰਡ ਹੈ ਕੰਬੋ, ਕੰਪੋ ਪਿੰਡ ਦੀ ਇੱਕ ਬੀਬੀ ਆ ਰਹੀ ਸੀ, ਉਸਨੇ ਸਹਿਕ ਦੇ ਬੱਚੇ ਨੂੰ ਚੁੱਕਿਆ, ਆਪਣੇ ਘਰ ਲੈ ਗਈ, ਬੱਚੇ ਨੂੰ ਇਲਾਜ ਕਰਵਾਇਆ, ਬੱਚੇ ਦੀ ਜਾਨ ਬਚ ਗਈ, ਉਹ ਬੱਚਾ ਬਾਪ ਨੂੰ ਸੌਂਪ ਦਿੱਤਾ ਗਿਆ ਜਿਸ ਦਾ ਨਾਮ ਰਾਏ ਸਿੰਘ ਸੀ। ਹੁਣ ਤੁਸੀਂ ਖਿਆਲ ਕਰਿਓ ਕਿ ਰਾਏ ਸਿੰਘ ਦੀ ਜਾਨ ਬਚਾਉਣ ਵਾਲਾ ਹੈ ਨੱਥਾ ਖਹਿਰਾ ਚੌਧਰੀ, ਇਤਿਹਾਸ ਦਾ ਉਹ ਪਾਤਰ ਜਿਹਦੇ ਬਾਰੇ ਸਾਡੇ ਸਰੋਤਾਂ ਦੇ ਵਿੱਚ ਇਹ ਗੱਲ ਲਿਖੀ ਗਈ ਸੀ, ਐਰਾ ਗੈਰਾ ਨਹਿ ਨੱਥੂ ਖਹਿਰਾ, ਐਰਾ ਗੈਰਾ ਨੱਥੂ ਖਹਿਰਾ ਨਹੀਂ ਹੋ ਸਕਦਾ ਜਿਹੜਾ ਆਪਣੇ ਪੁੱਤਰ ਦੇ ਦੋਸਤ ਦੀ ਜਾਨ ਨੂੰ ਬਚਾਉਣ ਦੇ ਵਾਸਤੇ ਆਪਣਾ ਆਪਾ ਕੁਰਬਾਨ ਕਰ ਦੇਵੇ, ਆਪਣਾ ਪੁੱਤ ਕੁਰਬਾਨ ਕਰ ਦੇਵੇ, ਆਪਣਾ ਭਣੇਵਾਂ ਕੁਰਬਾਨ ਕਰ ਦੇਵੇ, ਉਹਦਾ ਨੌਕਰ ਸ਼ਹੀਦ ਹੋ ਜਾਵੇ, ਅਤੇ ਅਸੀਂ ਇਸ ਗੱਲ ਨੂੰ ਇੰਨੇ ਘਟੀਆ ਰੂਪ ਦੇ ਵਿੱਚ ਲੈ ਲਿਆ ਕਿਉਂਕਿ ਅਸੀਂ ਇਤਿਹਾਸ ਦੇ ਸਰੋਤਾਂ ਨੂੰ ਨਹੀਂ ਪੜ੍ਹਦੇ, ਅਸੀਂ ਜਿਹਨੂੰ ਮਾੜਾ ਕਹਿਣਾ ਹੋਵੇ ਉਹਨੂੰ ਕਹਿੰਦੇ ਐਰਾ ਗੈਰਾ ਨੱਥੂ ਖਹਿਰਾ। ਇਤਿਹਾਸ ਦੀ ਖੋਜ ਬਿਲਕੁਲ ਅਸੀਂ ਛੱਡ ਦਿੱਤੀ, ਅਸੀਂ ਵੇਖਿਆ ਹੀ ਨਾ ਕਿ ਜਿਹੜੇ ਇਹ ਮੁਹਾਵਰੇ, ਜਿਹੜੇ ਇਹ ਅਖਾਣਾਂ ਸਿਰਜੇ ਜਾ ਰਹੇ ਨੇ, ਉਹਨਾਂ ਦੇ ਪਿੱਛੇ ਇਤਿਹਾਸਕ ਪਿਛੋਕੜ ਕੀ ਹੈ। ਸੋ ਉਹ ਰਾਏ ਸਿੰਘ ਬਚਿਆ। ਰਾਏ ਸਿੰਘ ਦਾ ਇੱਕ ਬੇਟਾ ਸੀ ਕੌਰ ਸਿੰਘ, ਕੌਰ ਸਿੰਘ ਦਾ ਬੇਟਾ ਸੀ ਸਰਦਾਰ ਰਤਨ ਸਿੰਘ ਭੰਗੂ, ਜਿਸ ਨੇ ਪੰਥ ਪ੍ਰਕਾਸ਼ ਲਿਖਿਆ। ਰਤਨ ਸਿੰਘ ਭੰਗੂ ਦੇ ਦੋ ਬੇਟੇ ਸੀ, ਸਰਦਾਰ ਸਰਮੁਖ ਸਿੰਘ ਅਤੇ ਸਰਦਾਰ ਗੁਰਮੁਖ ਸਿੰਘ, ਅਤੇ ਸਰਮੁਖ ਸਿੰਘ ਦੇ ਪਰਿਵਾਰ ਦੇ ਵਿੱਚੋਂ ਅੱਗੋਂ ਚੌਥੇ ਪੀੜ੍ਹੀ ਦੇ ਵਿੱਚ ਨੇ ਜਨਰਲ ਸ਼ਬੇਕ ਸਿੰਘ। ਜਨਰਲ ਸ਼ਬੇਕ ਸਿੰਘ ਨੂੰ ਫੌਜ ਦੇ ਵਿੱਚੋਂ ਕੱਢਿਆ ਗਿਆ ਇਸ ਸਰਕਾਰ ਨੇ, ਦੋਸ਼ ਕੀ ਲਾਇਆ ਤੁਸੀਂ ਹੈਰਾਨ ਹੋ ਜਾਵੋਗੇ। ਅੱਜ ਬੋਫਰਜ ਘਟਾਲੇ ਹੁੰਦੇ ਨੇ, ਇੰਨਾ ਵੱਡਾ ਦੋਸ਼ ਸਰਕਾਰ 'ਤੇ ਲੱਗਦਾ ਹੈ, ਕਿਸੇ ਦੇ ਉੱਪਰ ਕੋਈ ਸਜ਼ਾ ਨਹੀਂ। ਰਫੇਲ ਵਰਗੇ ਜਹਾਜ਼ਾਂ ਦੇ ਵਿੱਚ ਰਿਸ਼ਵਤ ਲਈ ਜਾਂਦੀ ਹੈ, ਕੁਝ ਨਹੀਂ ਹੁੰਦਾ। ਫੌਜ ਦੇ ਕਫਨ ਦੇ ਵਿੱਚ ਘਟਾਲੇ ਹੁੰਦੇ ਨੇ, ਕੋਈ ਕੇਸ ਦਰਜ ਨਹੀਂ ਹੁੰਦਾ। ਅਤੇ ਸਰਦਾਰ ਸ਼ਬੇਕ ਸਿੰਘ ਦਾ ਕੋਰਟ ਮਾਰਸ਼ਲ ਦੋ ਚੀਜ਼ਾਂ ਨੂੰ ਆਧਾਰ ਬਣਾ ਕੇ ਕੀਤਾ ਗਿਆ ਕਿ ਸ਼ਬੇਕ ਸਿੰਘ ਨੇ ਆਪਣੇ ਜੂਨੀਅਰ ਆਫਿਸਰ ਦੇ ਕੋਲੋਂ ਇੱਕ ਪਲੇਟ ਤੋਹਫੇ 'ਚ ਲਈ ਹੈ।
ਉਹਦੇ ਉੱਪਰ ਦੋਸ਼ ਲਗਾਇਆ ਗਿਆ ਕਿ ਇਸ ਨੇ ਆਕਸ਼ਨ ਦੇ ਦੌਰਾਨ ਮਿਲਟਰੀ ਦਾ ਇੱਕ ਨਕਾਰਾ ਟਰੱਕ ਸਸਤਾ ਲਿਆ ਹੈ। ਇਹ ਦੋਸ਼ ਲਾ ਕੇ ਸ਼ਬੇਕ ਸਿੰਘ ਨੂੰ ਫੌਜ ਦੇ ਵਿੱਚੋਂ ਕੋਰਟ ਮਾਰਸ਼ਲ ਕਰਕੇ ਕੱਢ ਦਿੱਤਾ ਗਿਆ। ਇਹ ਗੱਲ ਵੱਖਰੀ ਹੈ ਕਿ ਜਦੋਂ 5 ਜੂਨ ਦੀ ਅੱਧੀ ਰਾਤ ਨੂੰ ਉਹਨਾਂ ਦੀ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਇਆ ਅਤੇ ਉਹ ਬਾਇੱਜ਼ਤ ਬਰੀ ਹੋਏ। ਹੁਣ ਖਿਆਲ ਕਰਿਓ ਕਿ ਜੇਕਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਾਂਗਰਸ ਦੇ ਏਜੰਟ ਸੀ ਅਤੇ ਕਾਂਗਰਸ ਦੇ ਸਤਾਏ ਹੋਏ ਦੋ ਵੱਡੇ ਆਫਿਸਰਾਂ ਨੇ, ਇੱਕ IAS ਅਤੇ ਇੱਕ ਲੈਫਟੀਨੈਂਟ ਜਨਰਲ ਹੈ, ਉਹਨਾਂ ਨੇ ਸੰਤ ਜਰਨੈਲ ਸਿੰਘ ਦੀ ਮਦਦ ਕਿਉਂ ਕੀਤੀ? ਦਰਅਸਲ ਇਤਿਹਾਸ ਨੂੰ ਭੰਨ ਤੋੜ ਕਰਨੀ, ਇਤਿਹਾਸ ਦੀ ਮਿਸਇੰਟਰਪ੍ਰੀਟੇਸ਼ਨ ਕਰਨੀ, ਇਹ ਸਟੇਟ ਦਾ ਇੱਕ ਕੰਮ ਹੁੰਦਾ ਹੈ। ਸਟੇਟ ਖਲਨਾਇਕ ਨੂੰ ਨਾਇਕ ਅਤੇ ਨਾਇਕ ਨੂੰ ਖਲਨਾਇਕ ਬਣਾ ਦਿੰਦੀ ਹੈ। ਇਹ ਸਟੇਟ ਦੀ ਹਮੇਸ਼ਾ ਇੱਕ ਨੀਤੀ ਹੁੰਦੀ ਹੈ ਕਿ ਮੀਡੀਆ ਦੇ ਰਾਹੀਂ ਜਿਹੜੇ ਨਾਇਕ ਹੁੰਦੇ ਨੇ ਉਹਨਾਂ ਨੂੰ ਖਲਨਾਇਕ ਬਣਾ ਦਿੱਤਾ ਜਾਂਦਾ ਹੈ, ਜਿਹੜੇ ਖਲਨਾਇਕ ਹੁੰਦੇ ਨੇ ਉਹਨਾਂ ਨੂੰ ਨਾਇਕ ਬਣਾ ਦਿੱਤਾ ਜਾਂਦਾ ਹੈ। ਤੁਸੀਂ ਵੇਖੋ, ਕੋਈ ਸਮਾਂ ਸੀ ਅੱਜ ਤੋਂ 20-25 ਸਾਲ ਪਹਿਲਾਂ, ਵੇਖ ਲਓ, ਰਾਵਣ ਦੇ ਪੁਤਲੇ ਪਹਿਲਾਂ ਵੀ ਸਾੜੇ ਜਾਂਦੇ ਸੀ, ਅੱਜ ਵੀ ਸਾੜੇ ਜਾਂਦੇ ਨੇ, ਪਰ ਜਿਉਂ ਜਿਉਂ ਰਾਵਣ ਦੇ ਪੁਤਲੇ ਸਾੜੇ ਗਏ, ਉਸ ਨੂੰ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਖਲਨਾਇਕ ਬਣਾ ਕੇ ਪੇਸ਼ ਕੀਤਾ ਗਿਆ। ਪਰ ਜਦੋਂ ਦੱਖਣ ਦੇ ਵਿਦਵਾਨਾਂ ਨੇ ਰਾਵਣ ਦੇ ਜੀਵਨ ਦੇ ਉੱਪਰ ਖੋਜ ਕੀਤੀ ਤੇ ਉਹਨਾਂ ਨੇ ਕਿਹਾ ਕਿ ਉਹਦੇ ਵਰਗਾ ਤੇ ਇਖਲਾਕ ਵਰਗਾ ਇਨਸਾਨ ਹੀ ਕੋਈ ਨਹੀਂ ਸੀ। ਉਸ ਦੇ ਉੱਪਰ ਕਿਤਾਬਾਂ ਲਿਖੀਆਂ ਗਈਆਂ ਅਸੁਰਾ, ਉਸ ਦੇ ਉੱਪਰ ਕਿਤਾਬ ਲਿਖੀ ਗਈ ਲੰਕੇਸ਼ਵਰ, ਉਸ ਦੇ ਉੱਪਰ ਕਿਤਾਬ ਲਿਖੀ ਗਈ ਰਾਵਣ ਰਾਜ, ਉਸ ਦੇ ਬਾਰੇ ਕਿਤਾਬ ਲਿਖੀ ਗਈ ਰਾਵਣ ਸੰਹਿਤਾ। ਉਹਨਾਂ ਕਿਤਾਬਾਂ ਨੇ ਖੋਜ ਦੇ ਵਿੱਚ ਇਹ ਸਿੱਧ ਕਰ ਦਿੱਤਾ ਕਿ ਰਾਵਣ ਵਰਗਾ ਇਖਲਾਕ, ਰਾਵਣ ਵਰਗਾ ਕਰੈਕਟਰ ਕਿ ਉਹ ਭਗਵਾਨ ਰਾਮ ਦੀ ਪਤਨੀ ਸੀਤਾ ਨੂੰ ਇਸ ਕਰਕੇ ਚੁੱਕ ਕੇ ਲੈ ਕੇ ਆਉਂਦਾ ਹੈ ਕਿ ਉਹਦੀ ਭੈਣ ਦੀ ਬੇਦਬੀ ਹੁੰਦੀ ਹੈ, ਪਰ ਉਹ ਸੀਤਾ ਦੀ ਇੱਜ਼ਤ ਦੇ ਨਾਲ ਨਹੀਂ ਖੇਡਦਾ, ਉਹ ਸੀਤਾ ਦੇ ਨਾਲ ਜ਼ਬਰ ਜ਼ਨਾ ਕਰਨ ਦੀ ਕੋਸ਼ਿਸ਼ ਨਹੀਂ ਕਰਦਾ। ਇਹਨਾਂ ਕਿਤਾਬਾਂ ਦੇ ਵਿੱਚ ਉਸਦੇ ਕਰੈਕਟਰ ਨੂੰ ਦਰਸਾਇਆ ਗਿਆ। ਇਸ ਦਾ ਮਤਲਬ ਕਿ ਇਸ ਮੀਡੀਆ ਦੇ ਵੱਲੋਂ ਜਾਂ ਇਸ ਨੀਤੀ ਦੇ ਵੱਲੋਂ ਇੰਨੇ ਲੰਬੇ ਸਮੇਂ ਦੇ ਵਿੱਚ ਜਿਹੜਾ ਰਾਵਣ ਨੂੰ ਖਲਨਾਇਕ ਬਣਾ ਕੇ ਪੇਸ਼ ਕਰਨ ਦੀ ਪ੍ਰਕਿਰਿਆ ਸੀ, ਕਿਤੇ ਨਾ ਕਿਤੇ ਵਿਦਵਾਨਾਂ ਦੇ ਵਿੱਚ ਉਹਦੇ ਜੀਵਨ ਦੇ ਬਾਰੇ ਖੋਜ ਕਰਨ ਦੀ ਪ੍ਰਵਿਰਤੀ ਵਧੀ। ਬਿਲਕੁਲ ਇਸੇ ਤਰ੍ਹਾਂ ਸਾਡੇ ਇਤਿਹਾਸ ਦੇ ਵਿੱਚ ਹੋਇਆ ਕਿ ਸੰਤ ਜਰਨੈਲ ਸਿੰਘ ਦੇ ਬਾਰੇ ਜਿੰਨੀਆਂ ਵੀ ਸਟੇਟ ਸਪੋਂਸਰਡ ਕਿਤਾਬਾਂ ਲਿਖੀਆਂ ਗਈਆਂ ਉਹਦੇ ਵਿੱਚ ਬਾਕੀ ਤਾਂ ਗੱਲਾਂ ਹੀ ਛੱਡ ਦਿਓ, ਕਿਉਂਕਿ ਅਕਸਰ ਅਸੀਂ ਜਦੋਂ ਆਪਣੇ ਸਾਂਝੇ ਦੁਸ਼ਮਣ ਦੀ ਗੱਲ ਕਰਦੇ ਹਾਂ ਤਾਂ ਸਾਰੇ ਵਰਤਾਰੇ ਦੀ ਜਿਹੜੀ ਗੱਲ ਹੈ ਉਹ ਅਸੀਂ ਕਾਂਗਰਸ ਦੇ ਉੱਪਰ ਲੈ ਕੇ ਆਉਂਦੇ ਹਾਂ। ਪਰ ਇਕੱਲੀ ਕਾਂਗਰਸ ਨਹੀਂ, ਇਸ ਵਰਤਾਰੇ ਦੇ ਵਿੱਚ ਜਨਸੰਘ, ਜਿਸ ਦਾ ਅੱਜ ਦਾ ਨਾਮ BJP ਹੈ, ਉਸ ਨੂੰ ਵੀ ਇਸ ਜ਼ਿੰਮੇਵਾਰੀ ਤੋਂ ਮੁਕਤ ਨਹੀਂ ਕੀਤਾ ਜਾ ਸਕਦਾ। ਥੋੜ੍ਹਾ ਜਿਹਾ ਪਿੱਛੇ ਇਤਿਹਾਸ ਦੇ ਵਿੱਚ ਜਾ ਕੇ ਵੇਖੋ, ਸਾਡੀਆਂ ਜਿਹੜੀਆਂ ਮੰਗਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੀਆਂ, ਉਹਨਾਂ ਦਾ ਸੰਬੰਧ ਨਾ ਤਾਂ ਫਿਰਕਾ ਪ੍ਰਸਤੀ ਦੇ ਨਾਲ ਸੀ ਅਤੇ ਨਾ ਉਹਨਾਂ ਦਾ ਸੰਬੰਧ ਹਿੰਸਾ ਦੇ ਨਾਲ ਸੀ। ਜੇਕਰ ਪੰਜਾਬ ਦਾ ਪਾਣੀ ਬਾਕੀ ਸਟੇਟਾਂ ਨੂੰ ਬਿਨਾਂ ਕਿਸੇ ਇਵਜ਼ ਦੇ, ਬਿਨਾਂ ਕਿਸੇ ਇਵਜ਼ਾਨੇ ਦੇ, ਬਿਨਾਂ ਕਿਸੇ ਪੈਸੇ ਦੇ ਦਿੱਤਾ ਜਾ ਰਿਹਾ ਹੈ ਅਤੇ ਪੰਜਾਬ ਜਿਹੜਾ ਜ਼ਰਾਇਤੀ ਖੇਤਰ ਹੈ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਹੈ, ਕੀ ਆਪਣੇ ਪਾਣੀ ਦੀ ਮੰਗ ਕਰਨੀ ਕੋਈ ਗੁਨਾਹ ਸੀ? ਅੱਜ ਵੀ ਤੁਸੀਂ ਵੇਖ ਲਓ, ਜਿੰਨਾ ਪੰਜਾਬ ਦਾ ਪਾਣੀ ਦਿੱਤਾ ਜਾ ਰਿਹਾ ਬਾਕੀ ਸਟੇਟਾਂ ਨੂੰ, ਉਹਦੀ ਰੋਜ਼ਾਨਾ ਕੀਮਤ 1 ਮਿੰਟ ਦੇ ਵਿੱਚ ਜੇਕਰ ਤੁਸੀਂ ਕਿਊਸਿਕ ਮੀਟਰ ਦੇ ਲੀਟਰ ਦੇ ਨਾਲ ਹਿਸਾਬ ਲਾਓ ਤਾਂ 3 ਕਰੋੜ ਦਾ ਪਾਣੀ 1 ਸੈਕਿੰਡ ਦੇ ਵਿੱਚ ਪੰਜਾਬ ਦਾ ਬਾਕੀ ਸਟੇਟਾਂ ਨੂੰ ਦਿੱਤਾ ਜਾ ਰਿਹਾ। 3 ਕਰੋੜ ਦਾ ਪਾਣੀ, ਇਹ ਮਿੰਟਾਂ ਸਕਿੰਟਾਂ ਦਾ ਵਰਤਾਰਾ ਹੈ, ਕੋਈ ਮਹੀਨੇ ਦੀ ਗੱਲ ਨਹੀਂ। ਹੁਣ ਤੁਸੀਂ ਵੇਖੋ ਕਿ ਕਿੰਨੇ ਅਰਬਾਂ ਦਾ ਪਾਣੀ ਜਿਹੜਾ ਹੈ ਉਹ ਪੰਜਾਬ ਦਾ ਬਾਕੀ ਸਟੇਟਾਂ ਨੂੰ ਦਿੱਤਾ ਜਾ ਰਿਹਾ ਹੈ ਅਤੇ ਬਾਕੀ ਸਟੇਟਾਂ ਨੂੰ ਪਾਣੀ ਦੇਣ ਕਰਕੇ ਦੁਨੀਆ ਦੇ ਜਿੰਨੇ ਵੀ ਪਾਣੀ ਦੇ ਵੰਡ ਦੇ ਕਾਨੂੰਨ ਨੇ, ਜਿਹੜੇ ਵਾਟਰ ਟ੍ਰੀਟੀਜ਼ ਨੇ, ਉਹਨਾਂ ਦੇ ਜਿੰਨੇ ਵੀ ਪੈਰਾਮੀਟਰ ਨੇ, ਸਾਰਿਆਂ ਦੀ ਉਲੰਘਣਾ ਹੋ ਰਹੀ ਹੈ, ਚਾਹੇ ਉਹ ਰਿਪੇਰੀਅਨ ਲਾਅ ਹੈ ਚਾਹੇ ਉਹ ਬੇਸਿਨ ਲਾਅ ਹੈ। ਹੁਣ ਸੰਤ ਜਰਨੈਲ ਸਿੰਘ ਜਦੋਂ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦਾ ਪਾਣੀ ਪੰਜਾਬ ਦੇ ਕੋਲੋਂ ਨਾ ਖੋਇਆ ਜਾਵੇ ਤਾਂ ਇਹ ਕੋਈ ਹਿੰਸਾਤਮਕ ਮੰਗ ਹੈ? ਇਹਦੇ ਵਿੱਚ ਕੋਈ ਫਿਰਕਾ ਪ੍ਰਸਤੀ ਹੈ? ਪਰ ਇਹਦੇ ਬਾਵਜੂਦ ਜਦੋਂ ਸੰਤ ਜਰਨੈਲ ਸਿੰਘ ਇਹ ਮੰਗ ਕਰਦੇ ਨੇ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੇ ਸੰਘ ਦੇ ਵਰਕਰ ਨੇ, ਜਿਹੜੇ ਉਸ ਸਮੇਂ ਜਨਸੰਘ ਹੈ, ਉਹਨਾਂ ਦੇ ਵੱਲੋਂ ਕਿਰਪਾਨਾਂ ਦੇ ਉੱਪਰ ਸਿਗਰਟ ਬੀੜੀਆਂ ਦੀਆਂ ਡੱਬੀਆਂ ਨੂੰ ਟੰਗ ਕੇ ਜਲੂਸ ਕੱਢਿਆ ਜਾਂਦਾ ਕਿ ਕੱਛ ਕੜਾ ਕੰਘਾ ਕਿਰਪਾਨ ਇਨਕੋ ਭੇਜੋ ਪਾਕਿਸਤਾਨ। ਹੁਣ ਤੁਸੀਂ ਵੇਖੋ ਕਿ ਹਿੰਸਾ ਦੀ ਅਤੇ ਫਿਰਕਾ ਪ੍ਰਸਤੀ ਦੀ ਸ਼ੁਰੂਆਤ ਕਿਸ ਨੇ ਕੀਤੀ?
ਜੇ ਸੰਤ ਜਰਨੈਲ ਸਿੰਘ ਨੇ ਇਹ ਮੰਗ ਕੀਤੀ, ਜੇਕਰ ਹਿੰਦੁਸਤਾਨ ਦੇ ਵਿੱਚ ਬਾਕੀ ਧਰਮਾਂ ਦੇ ਉਹ ਸ਼ਹਿਰ ਜਿਨ੍ਹਾਂ ਦੇ ਵਿੱਚ ਕੋਈ ਨਾ ਕੋਈ ਪਵਿੱਤਰ ਜਗ੍ਹਾ ਹੈ ਉੱਥੇ ਸ਼ਰਾਬ ਔਰ ਤੰਬਾਕੂ ਦੀ ਵਿਕਰੀ ਬੰਦ ਹੈ, ਅਤੇ ਅੰਮ੍ਰਿਤਸਰ ਨੂੰ ਵੀ ਪਵਿੱਤਰ ਸ਼ਹਿਰ ਕਰਾਰ ਦੇ ਕੇ ਇੱਥੇ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੀ ਵਿਕਰੀ ਨੂੰ ਬੰਦ ਕੀਤਾ ਜਾਵੇ, ਤਾਂ ਇਹ ਕੋਈ ਹਿੰਸਾਤਮਕ ਮੰਗ ਹੈ? ਇਸ ਮੰਗ ਦਾ ਸੰਬੰਧ ਕੋਈ ਫਿਰਕਾ ਪ੍ਰਸਤੀ ਦੇ ਨਾਲ ਹੈ? ਪਰ ਇਸ ਮੰਗ ਦੇ ਖਿਲਾਫ ਵੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਲੂਸ ਕੱਢਿਆ ਗਿਆ ਕਿ ਸਿਗਰਟ ਬੀੜੀ ਪੀਏਗੇ ਹਮ ਸ਼ਾਨ ਸੇ ਜੀਏਗੇ, ਨਾਅਰੇ ਲਗਾਏ ਗਏ, ਬੈਨਰ ਲਗਾਏ ਗਏ। ਹੁਣ ਤੁਸੀਂ ਸੋਚੋ ਕਿ ਫਿਰਕਾ ਪ੍ਰਸਤੀ ਦੀ ਆਰੰਭਤਾ ਕਿਸਨੇ ਕੀਤੀ? ਸਾਡੇ ਸ਼ਾਂਤਮਈ ਵਰਤਾਰੇ ਦੇ ਖਿਲਾਫ ਹਿੰਸਾਤਮਕ ਰੂਪ ਜਿਹੜਾ ਸੀ ਉਹ ਕਿਸਨੇ ਪੈਦਾ ਕੀਤਾ? ਦਰਅਸਲ ਮੀਡੀਆ ਨਹੀਂ ਸੀ ਸਾਡੇ ਕੋਲ, ਆਪਣੀ ਵਿਚਾਰਧਾਰਾ ਦੇ ਪੱਖ ਨੂੰ ਪੇਸ਼ ਕਰਨ ਦਾ ਸਾਡੇ ਕੋਲ ਮੀਡੀਆ ਨਹੀਂ ਸੀ, ਅਤੇ ਮੀਡੀਆ ਨੇ ਜਿਸ ਤਰ੍ਹਾਂ ਦੇ ਨਾਲ ਸੰਤ ਜਰਨੈਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੀ ਭੂਮਿਕਾ ਨੂੰ ਫਿਰਕਾ ਪ੍ਰਸਤ ਅਤੇ ਹਿੰਸਾਤਮਕ ਤੌਰ 'ਤੇ ਵਿਖਾਇਆ, ਅਸੀਂ ਉਸ ਨੂੰ ਕਬੂਲ ਕੀਤਾ? ਅਸੀਂ ਉਸ ਨੂੰ ਆਪਣੀ ਮਾਨਸਿਕਤਾ ਦੇ ਵਿੱਚ ਸਵੀਕਾਰਿਆ ਜਦੋਂ ਕਿ ਅਸਲੀਅਤ ਹੋਰ ਸੀ? ਅਸਲੀਅਤ ਇਹ ਨਹੀਂ ਸੀ ਜੋ ਕੁਝ ਸਾਡੇ ਸਾਹਮਣੇ ਪੇਸ਼ ਕੀਤੀ ਗਈ। ਜੇ ਕਿਤੇ ਇਹ ਅਸਲੀਅਤ ਜੋ ਪੇਸ਼ ਕੀਤੀ ਗਈ ਹੈ, ਜੇ ਅਸਲੀਅਤ ਨਾ ਹੁੰਦੀ ਤਾਂ ਲਾਲ ਕਿਸ਼ਨ ਅਡਵਾਨੀ ਆਪਣੀ ਕਿਤਾਬ ਦੇ ਵਿੱਚ, ਜਿਸ ਕਿਤਾਬ ਦਾ ਨਾਮ ਹੈ ਮਾਈ ਕੰਟਰੀ ਮਾਈ ਲਾਈਫ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਨਾ ਕਰਦਾ ਕਿ ਅਸੀਂ ਮਜਬੂਰ ਕੀਤਾ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਕਿ ਦਰਬਾਰ ਸਾਹਿਬ ਦੇ ਉੱਪਰ ਹਮਲਾ ਕੀਤਾ ਜਾਵੇ। ਇਹਦਾ ਮਤਲਬ ਕਿ ਜੇ ਇੱਕ ਐਗਜ਼ੀਕਿਊਟਰ ਹੈ ਤਾਂ ਇੱਕ ਐਕਟੀਵੇਟਰ ਵੀ ਹੈ। ਜੇ ਕਾਂਗਰਸ ਜਿਹੜੀ ਹੈ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰ ਰਹੀ ਹੈ ਤਾਂ ਉਸ ਸਮੇਂ ਜਨਸੰਘ ਹਮਲਾ ਕਰਨ ਦੇ ਵਾਸਤੇ ਉਕਸਾ ਵੀ ਰਹੀ ਹੈ। ਇਹ ਸਾਰਾ ਵਰਤਾਰਾ ਤੁਹਾਡੇ ਸਾਹਮਣੇ ਵਾਪਰਿਆ, ਔਰ ਉਸ ਕਿਤਾਬ ਦੇ ਵਿੱਚ ਬਿਲਕੁਲ ਉਹੀ ਵਰਤਾਰਾ ਵਾਪਰਿਆ ਕਿਸ ਤਰ੍ਹਾਂ ਕੌਮਾਂ ਦੇ ਜਿਹੜੇ ਨਾਇਕ ਨੇ ਉਹ ਖਲਨਾਇਕ ਬਣਾ ਦਿੱਤੇ ਜਾਂਦੇ ਨੇ। ਸੰਤ ਜਰਨੈਲ ਸਿੰਘ ਦੇ ਬਾਰੇ ਉਸ ਕਿਤਾਬ ਦੇ ਵਿੱਚ ਸ਼ਬਦ ਵਰਤਿਆ ਗਿਆ ਮਹਿਖਾ ਅਸੁਰ, ਅਸੁਰ ਰਾਕਸ਼, ਕਿਉਂਕਿ ਉਹਨਾਂ ਦੇ ਕੋਲ ਮੀਡੀਆ ਸੀ, ਉਹਨਾਂ ਦੇ ਕੋਲ ਸਾਰੇ ਮੀਡੀਆ ਦੇ ਉੱਪਰ ਕਬਜ਼ਾ ਸੀ, ਸਟੇਟ ਸਪੋਂਸਰਡ ਕਿਤਾਬਾਂ ਸੀ, ਸਟੇਟ ਸਪੋਂਸਰਡ ਲਿਖਾਰੀ ਸੀ। ਉਹਨਾਂ ਸਾਰੀਆਂ ਰਚਨਾਵਾਂ ਦੇ ਵਿੱਚ ਸੰਤ ਜਰਨੈਲ ਸਿੰਘ ਨੂੰ ਰਾਕਸ਼ ਅਸੁਰ ਮਹਿਖਾ ਅਸੁਰ ਲਿਖਿਆ ਗਿਆ। ਕਿਉਂ? ਕਿਉਂਕਿ ਉਹ ਤੁਹਾਡੀ ਕੌਮੀਅਤ ਦਾ ਨਾਇਕ ਸੀ ਜਿਸ ਨੇ ਪੰਜਾਬ ਦੀਆਂ ਹੱਕੀ ਮੰਗਾਂ ਦੇ ਵਾਸਤੇ ਆਪਣੇ ਆਪ ਨੂੰ ਪੇਸ਼ ਕੀਤਾ, ਔਰ ਜਿਸ ਨੂੰ ਅਸੀਂ ਸੈਂਸ ਆਫ ਪ੍ਰਪੋਰਸ਼ਨਲ ਕਹਿੰਦੇ ਹਾਂ ਨਾ, ਉਹ ਬੜੀ ਅਹਿਮ ਗੱਲ ਹੁੰਦੀ ਹੈ। ਆ ਤੁਸੀਂ ਵੇਖਦੇ ਹੋ ਸਾਡੇ ਬੱਚੇ ਜਦੋਂ ਵਿਦੇਸ਼ ਦੇ ਵਿੱਚ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਜਿਹੜੇ ਵਿਦੇਸ਼ ਦੇ ਵਿਵਹਾਰ ਅਤੇ ਤਿਉਹਾਰ ਹੁੰਦੇ ਨੇ ਉਹਨਾਂ ਦੀ ਮਾਨਸਿਕਤਾ 'ਤੇ ਅਸਰ ਕਰਦੇ ਨੇ। ਜਿਸ ਇਲਾਕੇ ਦੇ ਵਿੱਚ, ਜਿਸ ਖਿੱਤੇ ਦੇ ਵਿੱਚ ਕੋਈ ਵਿਅਕਤੀ ਰਹਿ ਰਿਹਾ ਹੁੰਦਾ ਹੈ, ਉੱਥੋਂ ਦੇ ਸੱਭਿਆਚਾਰਕ ਜਿਹੜੇ ਪੱਖ ਹੁੰਦੇ ਨੇ ਮਨੁੱਖ ਦੀ ਮਾਨਸਿਕਤਾ 'ਤੇ ਅਸਰ ਕਰਦੇ ਨੇ। ਇਸੇ ਗੱਲ ਨੂੰ ਹੀ ਸੰਤ ਜਰਨੈਲ ਸਿੰਘ ਬੜੀ ਦੂਰ ਅੰਦੇਸ਼ੀ ਦੇ ਨਾਲ ਸੋਚ ਰਹੇ ਸੀ ਕਿ ਜੇਕਰ ਪੰਜਾਬ ਦਾ ਪਾਣੀ ਖਤਮ ਹੋ ਗਿਆ ਤਾਂ ਪੰਜਾਬ ਦਾ ਜਿਹੜਾ ਇਲਾਕਾ ਹੈ ਉਹ ਜ਼ਰਾਇਤੀ ਹੈ, ਜੇਕਰ ਪਾਣੀ ਖਤਮ ਹੋ ਗਿਆ ਤਾਂ ਜਿਹੜੇ ਜ਼ਰਾਇਤੀ ਲੋਕ ਨੇ ਉਹ ਬਰਬਾਦ ਹੋ ਜਾਣਗੇ, ਆਰਥਿਕ ਤੌਰ 'ਤੇ ਉਹ ਹੀਣੇ ਹੋ ਜਾਣਗੇ। ਜਦੋਂ ਆਰਥਿਕ ਤੌਰ 'ਤੇ ਹੀਣੇ ਹੋ ਜਾਣਗੇ ਤਾਂ ਉਹ ਰੁਜ਼ਗਾਰ ਦੀ ਭਾਲ ਦੇ ਵਿੱਚ ਬਾਹਰ ਡੈਸਪੀਰੇਟ ਹੋਣਗੇ, ਬਾਹਰ ਉਹ ਖਿੰਡਣਗੇ, ਖਿਲਰ ਜਾਣਗੇ, ਅਤੇ ਜਿੱਥੇ ਜਿੱਥੇ ਵੀ ਉਹ ਜਾਣਗੇ ਉੱਥੋਂ ਦੇ ਸੱਭਿਆਚਾਰ ਨੂੰ ਧਾਰਨ ਕਰਕੇ ਉਹ ਆਪਣੇ ਮੂਲ ਸਰੋਤ ਦੇ ਨਾਲੋਂ ਟੁੱਟ ਜਾਣਗੇ। ਔਰ ਜਦੋਂ ਵੀ ਬੰਦਾ ਅਜਿਹੇ ਸੱਭਿਆਚਾਰ ਦੇ ਵਿੱਚ ਜਾਂਦਾ ਜਿੱਥੇ ਤੁਹਾਡੇ ਆਪਣੇ ਪੰਥਕ ਸੱਭਿਆਚਾਰ ਨੂੰ, ਉਸ ਫਲਵਾੜੀ ਨੂੰ ਪੂਰੀ ਤਰ੍ਹਾਂ ਦੇ ਨਾਲ ਪ੍ਰਫੁੱਲਿਤ ਨਹੀਂ ਕੀਤਾ ਜਾਂਦਾ, ਮਨੁੱਖ ਉੱਥੇ ਆਪਣੇ ਸੱਭਿਆਚਾਰ ਦੇ ਨਾਲੋਂ ਟੁੱਟ ਜਾਂਦਾ। ਅੱਜ ਅਸੀਂ ਇੱਥੇ ਗੁਰੂ ਦੀ ਗੋਡ 'ਚ ਬੈਠੇ ਹਾਂ, ਕਿਉਂ ਬੈਠੇ ਹਾਂ? ਇਸੇ ਕਰਕੇ ਬੈਠੇ ਹਾਂ ਕਿ ਸਾਡੇ ਧਾਰਮਿਕ ਸੱਭਿਆਚਾਰ ਦਾ ਅੰਗ ਹੈ ਕਿ ਅਸੀਂ ਕੌਮ ਦੀ ਹਰ ਸਮੱਸਿਆ ਨੂੰ ਆਪਣੇ ਗੁਰੂ ਦੀ ਗੋਦ ਵਿੱਚ ਬੈਠ ਕੇ ਚਿੰਤਨ ਕਰਦੇ ਹਾਂ, ਅਸੀਂ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ ਹਰ ਸਮੱਸਿਆ ਨੂੰ ਵਿਚਾਰਦੇ ਹਾਂ। ਸੋ ਇਹ ਜਿਹੜਾ ਸਾਰਾ ਵਰਤਾਰਾ ਸੀ ਇਹਦੇ ਵਿੱਚ ਸਿੱਖਾਂ ਨੂੰ ਦੋਸ਼ੀ ਠਹਿਰਾਇਆ ਗਿਆ। ਕਾਰਨ ਸੀ ਕਿ ਜਿਸ ਆਇਨ ਦੇ ਵਿੱਚੋਂ, ਜਿਸ ਪ੍ਰਿਜ਼ਮ ਦੇ ਵਿੱਚੋਂ ਅਸੀਂ ਸੰਤ ਜਰਨੈਲ ਸਿੰਘ ਨੂੰ ਵੇਖ ਰਹੇ ਹਾਂ, ਸਟੇਟ ਨੇ ਸਾਨੂੰ ਉਸ ਪ੍ਰਿਜ਼ਮ ਦੇ ਵਿੱਚੋਂ ਨਹੀਂ ਵਿਖਾਉਣਾ, ਸਾਨੂੰ ਉਸ ਆਇਨ ਦੇ ਵਿੱਚੋਂ ਨਹੀਂ ਵਿਖਾਉਣਾ। ਔਰ ਸਭ ਤੋਂ ਵੱਡੀ ਗੱਲ ਸੀ ਕਿ ਇਸ ਵਾਰੀ ਸਿੱਖ ਮਾਨਸਿਕਤਾ ਨੇ ਆਪਣੀ ਲੀਡਰਸ਼ਿਪ ਜਿਹੜੀ ਸੀ ਉਹਦੇ ਨਕਾਰਾਤਮਕ ਰੂਪ ਨੂੰ ਨਹੀਂ ਸਮਝਿਆ। ਮੈਂ ਤੁਹਾਡੇ ਸਾਹਮਣੇ ਵੱਡੇ ਘੱਲੂਘਾਰੇ ਦੀ ਇੱਕ ਮਿਸਾਲ ਦਿੱਤੀ ਸੀ। ਆਪਣੀ ਮਾਨਸਿਕਤਾ ਦੇ ਵਿੱਚ, ਆਪਣੀ ਜ਼ਹਿਨੀਅਤ ਦੇ ਵਿੱਚ ਸਿੱਖ ਲੀਡਰਸ਼ਿਪ ਦੀ ਕੁਆਲਿਟੀ ਕੀ ਹੈ, ਸਿੱਖ ਲੀਡਰਸ਼ਿਪ ਦਾ ਮਿਆਰ ਕੀ ਹੈ, ਸਿੱਖ ਲੀਡਰਸ਼ਿਪ ਆਪਣੀ ਜ਼ਿੰਮੇਵਾਰੀ ਨੂੰ ਕਿਵੇਂ ਸਮਝਦੀ ਹੈ,
ਇਸ ਗੱਲ ਨੂੰ ਆਪਣੇ ਸਾਹਮਣੇ ਲੈ ਕੇ ਆਇਓ ਅਤੇ ਫਿਰ ਇਸ ਗੱਲ ਨੂੰ ਵਿਚਾਰਿਓ ਕਿ ਸਾਡੀ ਅੱਜ ਦੀ ਲੀਡਰਸ਼ਿਪ ਕਿੱਥੇ ਖੜੀ ਹੈ, ਅੱਜ ਸਾਡਾ ਜ਼ਿਹਨੀ ਤਵਾਜ਼ਨ, ਸਾਡੀ ਮਾਨਸਿਕਤਾ ਦਾ ਮਿਆਰ ਅੱਜ ਕਿੱਥੇ ਹੈ। ਵੱਡਾ ਘੱਲੂਘਾਰਾ ਸਾਰੇ ਪਾਸੇ ਤੋਂ ਸਿੱਖਾਂ ਨੂੰ ਘੇਰਿਆ ਹੋਇਆ, ਅਬਦਾਲੀ ਦਾ ਰਿਸ਼ਤੇ ਦੇ ਵਿੱਚ ਜਵਾਈ ਲੱਗਦਾ ਨਾਸਰ ਖਾਨ ਬਲੋਚ, ਜੈਨ ਖਾਨ, ਭੀਖਨ ਖਾਨ ਅਤੇ ਉਹਦੀ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ ਸਿੱਖਾਂ ਨੂੰ ਘੇਰਾ ਪਾ ਕੇ ਸਿੱਖਾਂ ਦਾ ਕਤਲੇਆਮ ਕਰ ਰਹੀ ਹੈ, ਅਤੇ ਉਸ ਵੇਲੇ ਸਿੱਖਾਂ ਦੀ ਅਗਵਾਈ ਕਰ ਰਹੇ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬਾਕੀ ਸਿੱਖਾਂ ਨੂੰ ਬਚਾਉਂਦੇ ਹੋਏ ਆਪ ਦੁਸ਼ਮਣ ਦੇ ਘੇਰੇ ਦੇ ਵਿੱਚ ਆ ਗਏ, ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਾ ਜਿਹੜਾ ਪਰਸਨਲ ਬਾਡੀਗਾਰਡ ਸੀ, ਜਿਹੜਾ ਅੰਗ ਰੱਖਿਅਕ ਸੀ, ਸਾਡੇ ਸਰੋਤਾਂ ਵਿੱਚ ਅੰਗਪਾਲ ਸ਼ਬਦ ਲਿਖਿਆ, ਉਸ ਦਾ ਨਾਮ ਹੈ ਸਰਦਾਰ ਗੁਰਮੁਖ ਸਿੰਘ। ਸਰਦਾਰ ਗੁਰਮੁਖ ਸਿੰਘ ਨੇ ਸੋਚਿਆ ਕਿ ਇਸ ਭੱਖੇ ਹੋਏ ਮੈਦਾਨੇ ਜੰਗ ਦੇ ਵਿੱਚ ਜੇ ਸਰਦਾਰ ਜੱਸਾ ਸਿੰਘ ਦੁਸ਼ਮਣ ਦੇ ਨਾਲ ਲੜਦਾ ਹੋਇਆ ਸ਼ਹੀਦ ਹੋਇਆ ਨਾ, ਤਾਂ ਕੌਮ ਦੇ ਪੈਰ ਹਿੱਲ ਜਾਣਗੇ। ਜਿੰਨੀ ਬਹਾਦਰੀ ਦੇ ਨਾਲ, ਜਿੰਨੀ ਦ੍ਰਿੜਤਾ ਦੇ ਨਾਲ ਅਸੀਂ ਅਬਦਾਲੀ ਦੀਆਂ ਫੌਜਾਂ ਦਾ ਮੁਕਾਬਲਾ ਕਰ ਰਹੇ ਹਾਂ, ਜੇ ਸਾਡੀ ਅਗਵਾਈ ਕਰਨ ਵਾਲਾ ਲੀਡਰ ਮਾਰਿਆ ਗਿਆ ਤਾਂ ਫੌਜਾਂ ਦੇ ਵਿੱਚ ਭੱਜ ਦੌੜ, ਭੱਜ ਨੱਠ ਪੈਦਾ ਹੋ ਜਾਵੇਗੀ। ਉਸ ਨੇ ਕੀ ਕੀਤਾ ਕਿ ਆਪਣੀ ਤਲਵਾਰ ਦੇ ਮਿਆਨ ਦੇ ਨਾਲ ਸਰਦਾਰ ਜੱਸਾ ਸਿੰਘ ਦੇ ਘੋੜੇ ਨੂੰ ਉਸ ਘੇਰੇ 'ਚੋਂ ਬਾਹਰ ਕੱਢਣਾ ਚਾਹਿਆ, ਅਤੇ ਸਰਦਾਰ ਜੱਸਾ ਸਿੰਘ ਨੇ ਹੱਥ ਖੜਾ ਕਰ ਦਿੱਤਾ। ਪੰਥ ਪ੍ਰਕਾਸ਼ ਦੇ ਸ਼ਬਦ ਨੇ ਪੜ੍ਹ ਕੇ ਤੁਹਾਨੂੰ ਸਿੱਖ ਲੀਡਰਸ਼ਿਪ ਦਾ ਪਤਾ ਲੱਗ ਜਾਵੇਗਾ ਕਿ ਉਸ ਲੀਡਰਸ਼ਿਪ ਦਾ ਮਿਆਰ ਅਤੇ ਜ਼ਿਹਨੀ ਤਵਾਜ਼ਨ ਕਿੰਨਾ ਉੱਚਾ ਸੀ, ਉਹ ਆਪਣੀ ਜ਼ਿੰਮੇਵਾਰੀ ਨੂੰ ਕਿਵੇਂ ਸਮਝਦੇ ਸੀ। ਸਰਦਾਰ ਜੱਸਾ ਸਿੰਘ ਨੇ ਹੱਥ ਖੜਾ ਕਰਕੇ ਪਤਾ ਕੀ ਕਿਹਾ, ਕਹਿੰਦਾ ਗੁਰਮੁਖਸਿਆ ਬਸ ਵੇਖੀ ਕਿਤੇ ਮੇਰੇ ਘੋੜੇ ਨੂੰ ਇਹ ਤਲਵਾਰ ਦਾ ਮਿਆਨ ਮਾਰ ਕੇ ਜਾਂ ਉਸ ਨੂੰ ਸੱਟ ਮਾਰ ਕੇ ਇਸ ਘੇਰੇ 'ਚੋਂ ਬਾਹਰ ਨਾ ਕੱਢੀ। ਜੇ ਮੈਂ ਘੇਰੇ 'ਚੋਂ ਬਾਹਰ ਨਿਕਲਿਆ ਤਾਂ ਆਪਣੀ ਜ਼ਰੂਰਤ ਅਤੇ ਆਪਣੀ ਬਹਾਦਰੀ ਦੇ ਨਾਲ ਨਿਕਲੂੰਗਾ। ਜੇਕਰ ਅੱਜ ਮੈਂ ਦੁਸ਼ਮਣ ਦੇ ਘੇਰੇ ਦੇ ਵਿੱਚੋਂ ਡਰ ਕੇ ਘੋੜਾ ਭਜਾ ਕੇ ਲੈ ਗਿਆ ਤਾਂ ਕੱਲ੍ਹ ਨੂੰ ਮੈਂ ਆਪਣੀ ਕੌਮ ਦੇ ਸਾਹਮਣੇ ਕਿਵੇਂ ਆਵਾਂਗਾ। ਪੰਥ ਪ੍ਰਕਾਸ਼ ਦੇ ਸ਼ਬਦ ਨੇ ਸਿੰਘ ਸੁਨੇ ਹਮਕੋ ਕਰੇ ਠੱਠਾ, ਘੋੜਾ ਕੁਦਾਏ ਜੱਸਾ ਸਿੰਘ ਨੱਠਾ। ਕੱਲ੍ਹ ਨੂੰ ਮੇਰੀ ਕੌਮ ਕਹੇਗੀ ਕਿ ਇਹ ਸਾਡਾ ਸੁਲਤਾਨੁਲ ਕੌਮ ਹੈ ਜਿਹੜਾ ਉਸ ਘੇਰੇ ਦੇ ਵਿੱਚੋਂ ਘੋੜਾ ਭਜਾ ਕੇ ਨੱਸ ਆਇਆ ਸੀ, ਕੌਮ ਦੀ 50,000 ਲਾਸ਼ ਮੈਦਾਨੇ ਜੰਗ ਦੇ ਵਿੱਚ ਪਈ ਸੀ। ਕਿਆ ਮੁੱਖ ਲਾਏ ਬੈਠੇ ਦੀਵਾਨ, ਕਰੇ ਸਿੱਖ ਮਸ਼ਕਰੀ ਆਨ, ਪੰਥ ਹਮਕੋ ਪਾਤਸ਼ਾਹ ਬਣਾਇਓ, ਤੁਮ ਚਾਹਤ ਗੀਦੀ ਅਖਵਾਇਓ। ਪੰਥ ਨੇ ਮੈਨੂੰ ਸੁਲਤਾਨੁਲ ਕੌਮ ਦਾ ਦਰਜਾ ਦਿੱਤਾ ਹੈ, ਪੰਥ ਨੇ ਮੈਨੂੰ ਪਾਤਸ਼ਾਹ ਦਾ ਦਰਜਾ ਦਿੱਤਾ ਹੈ, ਮੈਨੂੰ ਖਾਲਸੇ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਜੇਕਰ ਇਸ ਘੇਰੇ 'ਚੋਂ ਨਿਕਲਣਾ ਹੋਇਆ ਤਾਂ ਆਪਣੀ ਤੇਗ ਦੇ ਜ਼ੋਰ ਦੇ ਨਾਲ, ਆਪਣੀ ਤਲਵਾਰ ਦੇ ਦਮ ਦੇ ਨਾਲ ਖੁਦ ਦੁਸ਼ਮਣ ਦੇ ਘੇਰੇ ਦੇ ਵਿੱਚੋਂ ਨਿਕਲੂੰਗਾ। ਪੁਤਲਾ ਸਰਬਲੋਹ ਦਾ ਉਹਦੀ ਵੀਰਤਾ ਅਣਖ ਵਿਖਾਉਣ ਲੱਗੀ, ਤੀਰਾਂ ਉਹਦੀ ਕੌਰ ਦੀ ਗੜੀ 'ਚੋਂ ਨਿਕਲ ਜਾਓ। ਸੰਮਤੀ ਭੇਤ ਤਾਂ ਇਹ ਵੀ ਸੀ, ਸੰਮਤੀ ਭੇਤ ਤਾਂ ਗੁਰਦਾਸ ਨੰਗਲ ਦੀ ਗੜੀ ਦੇ ਵਿੱਚ ਵੀ ਸੀ, ਜਦੋਂ ਤੁਹਾਨੂੰ ਛੱਡ ਕੇ ਨਿਕਲ ਜਾਣਾ ਚਾਹੀਦਾ ਅਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦਾ ਕਿ ਅੰਤਮ ਦਮ ਤੱਕ ਮੁਕਾਬਲਾ ਕਰਨਾ ਚਾਹੀਦਾ। 8 ਮਹੀਨੇ ਦਾ ਘੇਰਾ, 60,000 ਦੀ ਫੌਜ, ਅਗਵਾਈ ਕਰ ਰਿਹਾ ਦਲੇਰੇ ਜੰਗ ਅਬਦੁਲ ਸਮਦ ਖਾਨ, ਅਤੇ ਉਹਦਾ ਪੁੱਤਰ ਉਸ ਵੇਲੇ ਜੰਮੂ ਦਾ ਸੂਬਾ ਸੀ ਖਾਨ ਬਹਾਦਰ ਜ਼ਕਰੀਆ ਖਾਨ, ਜਿਹੜਾ ਬਾਅਦ ਦੇ ਵਿੱਚ ਪੰਜਾਬ ਦਾ ਗਵਰਨਰ ਬਣਦਾ ਹੈ। ਉੱਥੇ ਉਦਤ ਸਿੰਘ ਬੰਦੇਲਾ ਹੈ, ਉੱਥੇ ਛਤਰਸਾਲ ਹੈ। ਡਿਟੇਲ ਦੇ ਵਿੱਚ ਪੜ੍ਹਨਾ ਹੋਵੇ ਤਾਂ ਇੱਕ ਅੰਗਰੇਜ਼ੀ ਦੀ ਕਿਤਾਬ ਹੈ ਡਾਕਟਰ ਵਿਲੀਅਮ ਇਰਵਿਨ ਦੀ ਲਿਖੀ ਹੋਈ, ਦਾ ਲਿਟਲ ਮੁਗਲਸ। ਉਹਦੇ ਵਿੱਚੋਂ ਖਾਫੀ ਖਾਨ ਦੇ ਹਵਾਲੇ ਨਾਲ ਦੱਸਦਾ ਹੈ ਕਿ 8 ਮਹੀਨੇ ਦਾ ਘੇਰਾ, ਸਿੱਖਾਂ ਦੇ ਕੋਲ ਖਾਣ ਦੇ ਵਾਸਤੇ ਰੁੱਖਾਂ ਦੇ ਪੱਤੇ ਵੀ ਨਹੀਂ ਬਚੇ, ਇਹਨਾਂ ਨੇ ਰੁੱਖਾਂ ਦੀਆਂ ਛਿੱਲਾਂ ਵੀ ਖਾਧੀਆਂ ਨੇ। ਇੰਨੇ ਦਰਦਨਾਕ ਅਤੇ ਬੁਰੇ ਹਾਲਾਤਾਂ ਦੇ ਵਿੱਚ ਫਿਰ ਵੀ ਉਹਨਾਂ ਸਿੱਖਾਂ ਨੇ ਮੈਦਾਨੇ ਜੰਗ ਨੂੰ ਛੱਡ ਕੇ ਜਾਣ ਦਾ ਆਪਣਾ ਫੈਸਲਾ ਨਹੀਂ ਕੀਤਾ। ਪਰ ਜੇ ਬਨੋਦ ਸਿੰਘ ਉਸ ਮੈਦਾਨੇ ਜੰਗ ਦੇ ਵਿੱਚੋਂ ਬਚ ਕੇ ਨਿਕਲਿਆ ਅਤੇ 18ਵੀਂ ਸਦੀ ਦੇ ਬਾਕੀ ਇਤਿਹਾਸ ਦੇ ਵਿੱਚ ਤੁਸੀਂ ਬਨੋਦ ਸਿੰਘ, ਉਸ ਦੇ ਪੁੱਤਰ ਕਾਹਨ ਸਿੰਘ ਅਤੇ ਉਸ ਦੇ ਪੋਤਰੇ ਮੀਰੀ ਸਿੰਘ ਦਾ ਕਿਤੇ ਨਾਮ ਨਹੀਂ ਸੁਣੋਗੇ। ਕਿਉਂਕਿ ਜਦੋਂ ਸਿੱਖਾਂ ਨੂੰ ਇਹ ਪਤਾ ਲੱਗਾ ਕਿ ਉਸ ਮੈਦਾਨੇ ਜੰਗ ਦੇ ਵਿੱਚ ਸੰਮਤੀ ਭੇਦ ਦੇ ਕਰਕੇ ਬਨੋਦ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨੂੰ ਧੋਖਾ ਦੇ ਕੇ ਚਲਾ ਗਿਆ ਅਤੇ ਸਿੱਖਾਂ ਨੇ ਬਾਅਦ 'ਚ ਉਹਨਾਂ ਨੂੰ ਲੀਡਰ ਸਵੀਕਾਰ ਨਹੀਂ ਕੀਤਾ, ਇਸ ਵਾਰੀ ਵੱਖਰਾ ਵਰਤਾਰਾ ਇਹ ਵਾਪਰਿਆ ਕਿ ਸਿੱਖ ਕੌਮ ਨੇ ਉਹਨਾਂ ਲੋਕਾਂ ਨੂੰ ਦੁਬਾਰਾ ਲੀਡਰ ਸਵੀਕਾਰ ਕੀਤਾ ਜਿਹੜੇ ਜੂਨ 84 ਦੇ ਵਿੱਚੋਂ ਹੱਥ ਖੜੇ ਕਰਕੇ ਨਿਕਲ ਗਏ ਸੀ। ਅਸੀਂ ਫਿਰ ਉਹਨਾਂ ਨੂੰ ਸਵੀਕਾਰ ਕੀਤਾ, ਅਸੀਂ ਅੱਜ ਵੀ ਉਹਨਾਂ ਨੂੰ ਸਵੀਕਾਰ ਕਰ ਰਹੇ ਹਾਂ। ਸੋ ਇਹ ਵਰਤਾਰਾ ਸੀ ਜਿਹੜਾ ਬੜਾ ਵਿਲੱਖਣ ਸੀ। ਸੰਮਤੀ ਭੇਦ ਤਾਂ ਸਿੱਖਾਂ ਦੇ ਵਿੱਚ ਬਹੁਤ ਵਾਰੀ ਹੋਏ ਨੇ, ਕਿਤੇ ਤੁਹਾਨੂੰ ਰਾਮ ਰੌਣੀ ਦੇ ਕਿਲ੍ਹੇ ਦੀ ਘਟਨਾ ਪਤਾ ਹੋਵੇ। ਰਾਮ ਰੌਣੀ ਦੇ ਕਿਲ੍ਹੇ ਦੇ ਅੰਦਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹੈ ਅਤੇ ਬਾਹਰ ਘੇਰਾ ਪਾਇਆ ਅਦੀਨਾ ਬੇਗ ਨੇ ਅਤੇ ਅਦੀਨਾ ਬੇਗ ਦੇ ਨਾਲ ਜੱਸਾ ਸਿੰਘ ਰਾਮਗੜੀਆ ਹੈ।
ਹੁਣ ਸੰਮਤੀ ਭੇਦ ਵੇਖੋ ਕਿੰਨੇ ਵੱਡੇ ਪੱਧਰ ਦਾ ਹੈ ਕਿ ਜਿਹੜੇ ਕਿਲ੍ਹੇ ਦੇ ਅੰਦਰ ਨੇ ਉਹ ਵੀ ਸਿੱਖ ਨੇ ਅਤੇ ਘੇਰਾ ਪਾਉਣ ਵਾਲਾ ਵੀ ਸਿੱਖ। ਇੱਕ ਸਿੱਖ ਉਹ ਨੇ ਜਿਹੜੇ ਆਜ਼ਾਦੀ ਦੇ ਵਾਸਤੇ ਜੂਝ ਰਹੇ ਨੇ, ਇੱਕ ਸਿੱਖ ਉਹ ਹੈ ਜਿਹੜਾ ਉਸ ਵੇਲੇ ਅਦੀਨਾ ਭੇਦ ਦੀ ਮਦਦ ਕਰ ਰਿਹਾ ਹੈ। ਕਈ ਦਿਨ ਇਹ ਘੇਰਾ ਪਿਆ ਰਿਹਾ। ਅਖੀਰ ਜਦੋਂ ਸਿੱਖਾਂ ਨੇ ਸੋਚਿਆ ਕਿ ਹੁਣ ਅਸੀਂ ਇਸ ਘੇਰੇ ਦੇ ਵਿੱਚ ਜ਼ਿਆਦਾ ਚਿਰ ਨਾ ਸੁਰੱਖਿਅਤ ਰਹਿ ਸਕਦੇ ਹਾਂ ਅਤੇ ਨਾ ਅਸੀਂ ਅਸਤਰਾਂ ਦੇ ਨਾਲ ਘੇੜੇ ਦਾ ਬਹੁਤ ਲੰਮਾ ਸਮਾਂ ਮੁਕਾਬਲਾ ਕਰ ਸਕਦੇ ਹਾਂ। ਹੁਣ ਫੈਸਲਾ ਇਹ ਲਿਆ ਗਿਆ, ਅਰਦਾਸ ਕੀਤੀ ਗਈ ਕਿ ਸਵੇਰੇ ਰਾਮ ਰੌਣੀ ਦੇ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਜਾਵੇਗਾ, ਸਾਰੇ ਬਾਹਰ ਨਿਕਲਾਂਗੇ, ਮੈਦਾਨੇ ਜੰਗ ਦੇ ਵਿੱਚ ਜੂਝਾਂਗੇ, ਜੇ ਕੋਈ ਨਿਕਲ ਸਕਦਾ ਹੈ ਨਿਕਲ ਜਾਵੇ, ਜਿਹੜਾ ਨਹੀਂ ਨਿਕਲ ਸਕਦਾ ਉਹ ਇਸ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਸ਼ਹੀਦ ਹੋ ਜਾਵੇਗਾ। ਜਦੋਂ ਇਹ ਫੈਸਲਾ ਲਿਆ ਗਿਆ, ਸ਼ਾਮ ਨੂੰ ਅਰਦਾਸ ਕੀਤੀ, ਅਰਦਾਸ ਕਰਨ ਤੋਂ ਬਾਅਦ ਜਦੋਂ ਸਿੰਘਾਂ ਨੇ ਜੈਕਾਰਾ ਲਾਇਆ ਨਾ, ਅਤੇ ਜਿਹੜਾ ਬਾਹਰ ਜੱਸਾ ਸਿੰਘ ਰਾਮਗੜੀਆ ਸੀ ਉਹ ਵੀ ਸੀ ਤਾਂ ਸਿੱਖਾਂ ਦੇ ਵਿੱਚੋਂ, ਜਦੋਂ ਉਸਨੇ ਵੇਖਿਆ ਨਾ ਕਿ ਇਸ ਸਮੇਂ ਸਿੱਖਾਂ ਨੇ ਅਰਦਾਸ ਕਰਕੇ ਜੈਕਾਰਾ ਲਾਇਆ, ਇਹਦਾ ਮਤਲਬ ਹੈ ਕਿ ਸਿੱਖ ਹੁਣ ਸਵੇਰੇ ਮਰਨ ਦੇ ਵਾਸਤੇ ਤਿਆਰ ਨੇ, ਉਹਨੇ ਉਸੇ ਵੇਲੇ ਸਿੱਖ ਕੌਮ ਦਾ ਸਾਥ ਦਿੱਤਾ। ਉਦੋਂ ਸੰਮਤੀ ਭੇਦ, ਉਦੋਂ ਵਿਰੋਧਤਾ ਖਤਮ ਹੋ ਗਈ, ਕਿਉਂਕਿ ਹੁਣ ਗੱਲ ਰਾਜ ਦੀ ਨਹੀਂ ਹੈ, ਗੱਲ ਸ਼ਹਾਦਤ ਦੀ ਹੈ। ਜਦੋਂ ਉਸਨੇ ਵੇਖਿਆ ਕਿ ਹੁਣ ਸਿੱਖ ਸ਼ਹਾਦਤ ਦਾ ਪ੍ਰਣ ਲੈ ਚੁੱਕੇ ਨੇ, ਉਹਨੇ ਕੀ ਕੀਤਾ? ਪੰਥ ਪ੍ਰਕਾਸ਼ ਦੇ ਸ਼ਬਦ ਨੇ, ਜੱਸਾ ਸਿੰਘ ਨੇ ਲਿਖ ਅਰਦਾਸ ਤੀਰ ਬੰਨ ਭੇਜੀ ਸਿੰਘਨ ਪਾਸ, ਇੱਕ ਚਿੱਠੀ ਨੂੰ ਲਿਖਿਆ। ਉਸ ਚਿੱਠੀ ਦੇ ਵਿੱਚ ਉਹਨੇ ਕਿਹਾ, ਖਾਲਸਾ ਜੀ ਜਿੰਨਾ ਚਿਰ ਜਿਉਂਦੇ ਸੀ ਸਾਡੇ ਮਤਭੇਦ ਸੀ, ਮੈਂ ਅਦੀਨਾ ਬੇਗ ਦੇ ਨਾਲ ਸੀ, ਤੁਸੀਂ ਮੇਰੇ ਤੋਂ ਵੱਖਰੇ ਸੀ, ਪਰ ਹੁਣ ਜਿਹੜਾ ਤੁਸੀਂ ਅਰਦਾਸ ਤੋਂ ਬਾਅਦ ਜਕਾਰਾ ਛੱਡਿਆ ਹੈ ਨਾ, ਮੈਨੂੰ ਪਤਾ ਹੈ ਕਿ ਤੁਸੀਂ ਸ਼ਹਾਦਤਾਂ ਦੇ ਵਾਸਤੇ ਤਿਆਰ ਹੋ, ਜੀਣ ਦੀ ਗੱਲ ਵੱਖਰੀ ਸੀ ਪਰ ਸ਼ਹਾਦਤ ਦੇਣ ਦੇ ਵਾਸਤੇ ਮੈਂ ਤੁਹਾਡੇ ਨਾਲ ਹਾਂ। ਉਸਨੇ ਉਸ ਚਿੱਠੀ ਨੂੰ ਤੀਰ ਦੇ ਨਾਲ ਬੰਨਿਆ। ਜੱਸਾ ਸਿੰਘ ਨੇ ਲਿਖ ਅਰਦਾਸ, ਅਰਦਾਸ ਹੈ ਅਰਜਦਾਸ਼ਤ, ਬੇਨਤੀ ਕੀਤੀ, ਤੀਰ ਬੰਨ ਭੇਜੀ ਸਿੰਘਨ ਪਾਸ, ਅਤੇ ਉਹ ਤੀਰ ਜਿਹੜਾ ਸੀ ਉਹ ਕਿਲ੍ਹੇ ਦੇ ਅੰਦਰ ਚਲਾ ਕੇ ਸੁੱਟ ਦਿੱਤਾ ਕਿ ਖਾਲਸਾ ਜੀ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿਓ, ਜੇਕਰ ਹੁਣ ਸ਼ਹਾਦਤਾਂ ਦੀ ਗੱਲ ਹੈ ਤਾਂ ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਜੱਸਾ ਸਿੰਘ ਰਾਮਗੜੀਆ ਵੀ ਸ਼ਹਾਦਤ ਪਾਉਣ ਨੂੰ ਤਿਆਰ ਹੈ। ਕਿਲ੍ਹੇ ਦਾ ਦਰਵਾਜ਼ਾ ਖੋਲ੍ਹਿਆ ਗਿਆ। ਸਰਦਾਰ ਜੱਸਾ ਸਿੰਘ ਰਾਮਗੜੀਆ ਆਪਣੇ ਸਾਥੀ ਲੈ ਕੇ ਜਦੋਂ ਅੰਦਰ ਵੜਿਆ, ਅਤੇ ਸਾਡੇ ਪੰਥ ਪ੍ਰਕਾਸ਼ ਦੇ ਸ਼ਬਦ ਦੇ, ਜੱਸਾ ਸਿੰਘ ਜਬ ਅੰਦਰ ਵੜਾ ਤੁਰਕਨ ਕੇ ਸਿਰ ਪਾਣੀ ਪੜਾ, ਉਸੇ ਵੇਲੇ ਮੁਗਲ ਫੌਜਾਂ ਨੇ ਘੇਰਾ ਚੁੱਕ ਲਿਆ ਕਿ ਹੁਣ ਸਿੱਖ ਇਕੱਠੇ ਹੋ ਗਏ ਨੇ, ਹੁਣ ਇਹਨਾਂ ਦੇ ਵਿੱਚ ਏਕਤਾ ਆ ਗਈ ਹੈ। ਇਸ ਸਾਰੇ 1984 ਦੇ ਘੱਲੂਘਾਰੇ ਤੋਂ ਬਾਅਦ ਇੱਕ ਵਰਤਾਂਤ ਹੋਰ ਬੜਾ ਮਾੜਾ ਰਿਹਾ ਕਿ ਸਿੱਖਾਂ ਦੇ ਵਿੱਚ ਅਜੇ ਤੱਕ ਵੀ ਏਕਤਾ ਦੇ ਸੂਤਰ ਨੇ ਜਨਮ ਨਹੀਂ ਲਿਆ। ਅਜੇ ਵੀ ਅਸੀਂ ਵੱਖ ਵੱਖ ਹਾਂ, ਅਜੇ ਵੀ ਸਾਡੀਆਂ ਜਥੇਬੰਦੀਆਂ ਵੱਖ, ਸਾਡੀਆਂ ਧੜੇਬੰਦੀਆਂ ਵੱਖ, ਸਾਡੇ ਨਿਸ਼ਾਨੇ ਵੱਖ, ਸਾਡੀ ਚੇਤਨਤਾ ਜਿਹੜੀ ਆ ਉਹ ਇੱਕ ਸੂਤਰ ਦੇ ਵਿੱਚ ਪਰੋਈ ਨਹੀਂ ਜਾ ਸਕੀ। ਕਲੈਕਟਿਵ ਕੌਂਸ਼ੀਅਨੈਸ ਜਿਹੜੀ ਸੀਗੀ ਉਹ ਸੰਗਠਨ ਰੂਪ ਦੇ ਵਿੱਚ ਕੌਮੀ ਚੇਤਨਾ ਦਾ ਪ੍ਰਗਟਾਵਾ ਨਹੀਂ ਕਰ ਸਕੀ। ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਕੱਠੇ ਨਹੀਂ ਹੋ ਸਕੇ, ਸ਼ਹਾਦਤਾਂ ਅਨੇਕਾਂ ਹੋਈਆਂ ਨੇ, ਪਰ 18ਵੀਂ ਸਦੀ ਦੇ ਵਿੱਚ ਸਿੱਖਾਂ ਦੀ ਇੱਕ ਮਿਸਾਲ ਸੀ ਕਿ ਉਹ ਹਮੇਸ਼ਾ ਇਕੱਠੇ ਹੋ ਜਾਂਦੇ ਸੀ। ਉਹ ਸ਼ਹਾਦਤ ਦੇ ਸਮੇਂ ਇਕੱਠੇ ਸੀ, ਉਹ ਦੁੱਖ ਸਹਿਣ ਦੇ ਸਮੇਂ ਇਕੱਠੇ ਸੀ, ਉਹ ਸੁੱਖ ਦੇ ਵਿੱਚ ਤਾਂ ਵੱਖਰੇ ਹੋ ਸਕਦੇ ਹੈ ਪਰ ਜਦੋਂ ਉਹਨਾਂ ਦੇ ਉੱਪਰ ਕੋਈ ਬਿਪਤਾ ਪੈਂਦੀ ਸੀ ਉਦੋਂ ਇਕੱਠੇ ਹੋ ਜਾਂਦੇ ਸੀ। ਔਰ ਇੱਕ ਸਿੱਖ ਬਸ ਇੱਕੋ ਨਾਰਾ ਦਿੰਦਾ ਸੀ ਕਿ ਹੁਣ ਸਾਡਾ ਇੱਕ ਨਾਰਾ ਹੈ, ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਓ, ਹੁਣ ਆਪਸੀ ਵੰਡ ਛੱਡ ਦਿਓ, ਹੁਣ ਖਤਰਾ ਪੰਥ ਨੂੰ ਹੈ, ਹੁਣ ਤੁਸੀਂ ਆਪਸੀ ਜਿਹੜੇ ਵਖਰੇਵੇ ਨੇ, ਜਿਹੜੇ ਆਪਸੀ ਝਗੜੇ ਨੇ, ਜਿਹੜੇ ਆਪਸੀ ਮਤਭੇਦ ਨੇ ਉਹ ਛੱਡ ਦਿਓ। ਪੰਥ ਸਾਰਾ ਇਕੱਠਾ ਹੋ ਜਾਂਦਾ ਸੀ ਕਿਉਂਕਿ ਉਸ ਵੇਲੇ ਪੰਥ ਦੇ ਵਿੱਚ ਇੱਕ ਗੁਣ ਸੀ, ਉਹ ਸੀ ਸਬਰ ਔਰ ਸ਼ੁਕਰ, ਜਿਹੜਾ ਸਿੱਖੀ ਗਏ ਹੈ ਕਿ ਗੁਆਂਢ ਦੇ ਵਿੱਚ ਸਿੱਖ ਭੁੱਖਾ ਮਰ ਰਿਹਾ ਹੋਵੇ ਸਾਨੂੰ ਉਸ ਦੀ ਕੋਈ ਚਿੰਤਾ ਨਹੀਂ, ਪਰ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਬਿਸਕੁਟ ਦਾ ਪੈਕਟ ਫੜਾ ਕੇ ਫੋਟੋ ਜ਼ਰੂਰ ਖਿਚਾਵਾਂਗੇ ਕਿ ਮੈਂ ਬਹੁਤ ਵੱਡਾ ਸੇਵਾਦਾਰ ਹਾਂ, ਮੈਂ ਸੇਵਾ ਕਰ ਰਿਹਾ। ਅਸੀਂ ਸੋਸ਼ਲ ਮੀਡੀਆ 'ਤੇ ਸੇਵਾ ਦਾ ਵਿਖਾਵਾ ਜ਼ਰੂਰ ਕਰਾਂਗੇ ਪਰ ਸਾਡੇ ਗੁਆਂਢ ਦੇ ਵਿੱਚ ਕੀ ਵਾਪਰ ਰਿਹਾ, ਸਿੱਖ ਭੁੱਖਾ ਮਰ ਰਿਹਾ, ਸਿੱਖ ਦੀ ਸਮੱਸਿਆ ਕੀ ਹੈ, ਉਹਦੀ ਸਾਨੂੰ ਕੋਈ ਚਿੰਤਾ ਨਹੀਂ। ਔਰ ਜਿੰਨੇ ਵੀ ਇਹ ਵਰਤਾਰੇ ਨੇ, ਮੇਰਾ ਵਕਤ ਤਕਰੀਬਨ ਸਮਾਪਤ ਹੈ, 3 ਮਿੰਟ ਰਹਿ ਗਏ ਨੇ, ਜਿੰਨੇ ਵੀ ਇਹ ਵਰਤਾਰੇ ਨੇ ਮੇਰੀਓ ਭੈਣੋ, ਇਹਨਾਂ ਨੂੰ 18ਵੀਂ ਸਦੀ ਦੇ ਸਮਰੂਪ ਉਸ ਸਸਟੇਨਡ ਕੰਟੀਨਿਊ ਪ੍ਰੋਸੈਸ ਜਿਸਨੂੰ ਅਸੀਂ ਕਹਿੰਦੇ ਹਾਂ ਲਗਾਤਾਰ ਇੱਕ ਸਾਰ ਜਿਹੜੀ ਵਿਕਾਸ ਦੀ ਪ੍ਰਕਿਰਿਆ ਉਹਦੇ ਵਿੱਚ ਰੱਖ ਕੇ ਵੇਖੋ, ਕਿਤੇ ਕੁਛ ਵੱਖਰਾ ਹੈ ਹੀ ਨਹੀਂ ਹੈ। ਜੇ ਵੱਖਰਾ ਹੈ ਤਾਂ ਸਾਡੀ ਸੁਰਤ, ਜੇ ਵੱਖਰਾ ਹੈ ਤਾਂ ਸਾਡੀ ਮਾਨਸਿਕਤਾ,
ਜੇ ਵੱਖਰੀ ਹੈ ਤਾਂ ਸਾਡੀ ਜ਼ਹਿਨੀਅਤ, ਕਿ ਇੰਨਾ ਕੁਝ ਹੋਣ ਤੋਂ ਬਾਅਦ ਅਜੇ ਵੀ ਅਸੀਂ ਏਕਤਾ ਦੇ ਸੂਤਰ ਦੇ ਵਿੱਚ ਪਰੋਏ ਨਹੀਂ ਜਾ ਸਕੇ। ਛੋਟੇ ਛੋਟੇ ਸਾਡੇ ਝਗੜੇ, ਛੋਟੀ ਛੋਟੀ ਸਾਡੀ ਈਰਖਾ, ਛੋਟੇ ਛੋਟੇ ਸਾਡੇ ਮਤਭੇਦ, ਛੋਟੇ ਛੋਟੇ ਸਾਡੇ ਵੱਖਰੀਵੇਂ, ਅਸੀਂ ਅਜੇ ਵੀ ਇਕੱਠੇ ਹੋਣ ਨੂੰ ਤਿਆਰ ਨਹੀਂ। ਔਰ ਜੋ ਕੁਝ ਸਾਡੇ 'ਤੇ ਹੋਇਆ ਉਹ ਉਹੀ ਕੁਝ ਸੀ। ਮੈਂ ਇੱਕ ਤੁਹਾਡੇ ਨਾਲ ਉਦਾਹਰਣ ਸਾਂਝੀ ਕਰਦਾ, 5 ਜੂਨ ਦੀ ਸਵੇਰ ਦੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਿੱਜੀ ਸਹਾਇਕ ਭਾਈ ਰਿਛਪਾਲ ਸਿੰਘ, ਉਹਨਾਂ ਦੀ ਧਰਮ ਪਤਨੀ ਬੀਬੀ ਪ੍ਰੀਤਮ ਕੌਰ, ਕਿਤੇ ਤੁਸੀਂ ਮਿਲਣਾ ਹੋਵੇ ਤਾਂ ਮੋਹਾਲੀ ਰਹਿੰਦੇ ਨੇ, ਜਾ ਕੇ ਮਿਲ ਸਕਦੇ ਹੋ। ਛਾਤੀ ਦੇ ਵਿੱਚ ਗੋਲੀ ਲੱਗੀ ਹੋਈ ਹੈ। ਗੋਲੀ ਕਦੋਂ ਲੱਗੀ? ਜਦੋਂ ਉਹ ਆਪਣੇ 18 ਦਿਨ ਦੇ ਪੁੱਤਰ ਮਨਪ੍ਰੀਤ ਸਿੰਘ ਨੂੰ ਦੁੱਧ ਪਿਆ ਰਹੇ ਸੀ। ਦੁਸ਼ਮਣ ਦੀ ਗੋਲੀ ਆ ਕੇ ਲੱਗੀ ਬੇਟੇ ਦੇ ਸਿਰ ਦੇ ਵਿੱਚ, ਬੇਟੇ ਦੇ ਸਿਰ ਦੇ ਵਿੱਚੋਂ ਮਾਂ ਦੀ ਛਾਤੀ ਦੇ ਵਿੱਚ। 18 ਦਿਨ ਦਾ ਬੱਚਾ ਮਾਂ ਦੀ ਗੋਦ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਿਆ ਅਤੇ ਸਾਹਮਣੇ ਮੈਦਾਨੇ ਜੰਗ ਦੇ ਵਿੱਚ ਜੂਝਦਾ ਹੋਇਆ ਪਤੀ ਸ਼ਹੀਦ ਹੋ ਗਿਆ। ਹੁਣ ਤੁਸੀਂ ਵੇਖੋ ਉਸ ਮਾਂ ਦੀ ਔਰ ਉਸ ਪਤਨੀ ਦੀ ਮਾਨਸਿਕਤਾ ਦੇ ਵਿੱਚੋਂ ਉਸ ਇਤਿਹਾਸ ਨੂੰ ਵੇਖੋ ਕਿ ਗੋਦ ਦੇ ਵਿੱਚ ਪੁੱਤਰ ਦੀ ਲਾਸ਼ ਪਈ ਹੈ ਅਤੇ ਸਾਹਮਣੇ ਪਤੀ ਦੀ ਲਾਸ਼ ਪਈ ਹੈ। ਇਹਨੂੰ ਉਸ ਮਾਨਸਿਕਤਾ ਦੇ ਵਿੱਚ ਵੇਖੋ ਜਿਸ ਮਾਨਸਿਕਤਾ ਦੇ ਵਿੱਚੋਂ ਕਦੀ ਸਾਡੀ ਅਰਦਾਸ ਦੇ ਸ਼ਬਦ ਸੀ ਕਿ ਧੰਨ ਨੇ ਸਾਡੀਆਂ ਉਹ ਮਾਵਾਂ ਜਿਨ੍ਹਾਂ ਨੇ ਬੱਚਿਆਂ ਦੇ ਟੁਕੜੇ ਝੋਲੀਆਂ 'ਚ ਪੁਆਏ। ਅੱਜ ਸਾਡਾ ਉਹ ਸਿਦਕ, ਸਾਡਾ ਉਹ ਸਬਰ, ਸਾਡੀ ਉਹ ਦ੍ਰਿੜਤਾ, ਸਾਡੀ ਉਹ ਦਲੇਰੀ ਕਿੱਥੇ ਚਲੀ ਗਈ? ਅਸੀਂ ਤਾਂ ਉਹ ਸੀ ਜਦੋਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਾਰਾ ਦਿਨ ਸਵਾ ਸਵਾ ਮਣ ਦੀ ਚੱਕੀ ਪੀਸਣ ਨੂੰ ਦਿੱਤੀ ਜਾਂਦੀ ਸੀ, ਅਤੇ ਫਿਰ ਜਦੋਂ ਮੀਰ ਮੰਨੂ ਸ਼ਾਮ ਨੂੰ ਆਪਣੇ ਕਾਜ਼ੀ ਨੂੰ ਅਬਦੁਲ ਹੱਕ ਨੂੰ ਸਵਾਲ ਕਰਦਾ ਸੀ ਨਾ ਕਿ ਇਹਨਾਂ ਔਰਤਾਂ ਦੇ ਉੱਪਰ ਇੰਨੇ ਜ਼ੁਲਮ ਕੀਤੇ ਗਏ ਨੇ, ਇਹਨਾਂ 'ਚੋਂ ਕਿੰਨੀਆਂ ਤਿਆਰ ਹੋਈਆਂ ਨੇ ਜ਼ੁਲਮਾਂ ਤੋਂ ਘਬਰਾ ਕੇ ਦੀਨੇ ਇਸਲਾਮ ਕਬੂਲ ਕਰਨ ਨੂੰ, ਅਤੇ ਉਹ ਰੋਜ਼ ਆ ਕੇ ਕਹਿੰਦਾ ਸੀ ਇੱਕ ਵੀ ਨਹੀਂ, ਕਹਿੰਦਾ ਕਰਦੀਆਂ ਕੀ ਨੇ? ਸਾਰਾ ਦਿਨ ਜੇਲ੍ਹ ਦੇ ਵਿੱਚ ਚੱਕੀ ਪੀਸਣੀ, ਚੱਕੀ ਪੀਸਣ ਤੋਂ ਬਾਅਦ ਰਾਤ ਨੂੰ ਅੱਧਾ ਪ੍ਰਸ਼ਾਦਾ ਅਤੇ ਅੱਧਾ ਪਿਆਲਾ ਪਾਣੀ ਨੂੰ ਪੀਣ ਦਾ ਦੇਣਾ। ਉਹ ਵੀ ਮਾਂ, ਬੱਚਾ ਭੁੱਖਾ ਹੋਵੇ ਤਾਂ ਮਾਂ ਆਪ ਰੋਟੀ ਨਹੀਂ ਖਾਂਦੀ, ਉਹ ਵੀ ਮਾਵਾਂ ਨੇ ਆਪਣੇ ਬੱਚਿਆਂ ਨੂੰ ਖਵਾ ਦੇਣੀ, ਆਪ ਭੁੱਖੇ ਸੌਂ ਜਾਣਾ, ਅਤੇ ਫਿਰ ਰਾਤ ਨੂੰ ਕਰਨਾ ਕੀ? ਇਹ ਅਬਦੁਲ ਹੱਕ ਮੀਰ ਮੰਨੂ ਨੂੰ ਦੱਸ ਰਿਹਾ। ਕਹਿੰਦਾ ਕੀ ਕਰਦੀਆਂ ਸੀ? ਕਹਿੰਦਾ ਸ਼ਾਮ ਨੂੰ ਇਕੱਠੇ ਹੋ ਕੇ ਆਪਣੇ ਖੁਦਾ ਦੀ ਕਲਾਮ ਪੜ੍ਹਦੀਆਂ ਨੇ, ਰਹਿ ਰਾਸ ਕਰਦੀਆਂ ਨੇ, ਅਤੇ ਫਿਰ ਅਰਦਾਸ ਪਤਾ ਕੀ ਕਰਦੀਆਂ ਨੇ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਉਹ ਸਭ ਕੁਝ ਕਿੱਥੋਂ ਗਿਆ? ਅੱਜ ਅਸੀਂ ਚੱਕੀਆਂ ਤਾਂ ਨਹੀਂ ਪੀਸ ਰਹੇ, ਅੱਜ ਅਸੀਂ ਜੇਲ੍ਹ ਦੇ ਵਿੱਚ ਵੀ ਨਹੀਂ ਹੈ, ਅੱਜ ਸਾਡੀਆਂ ਗੋਦਾਂ ਦੇ ਵਿੱਚ ਬੱਚਿਆਂ ਦੇ ਟੁਕੜੇ ਨਹੀਂ ਹੈ, ਅੱਜ ਸਾਡੇ ਬੱਚਿਆਂ ਨੂੰ ਨੇਜਿਆਂ 'ਤੇ ਨਹੀਂ ਪਰੋਇਆ ਜਾਂਦਾ, ਅੱਜ ਸਾਡਾ ਨਿਤਨੇਮ ਕਿੱਥੇ ਗਿਆ? ਅੱਜ ਸਾਡੀ ਗੁਰਮਤਿ ਵਿਚਾਰਧਾਰਾ ਕਿੱਥੇ ਗਈ? ਅੱਜ ਤਾਂ ਕਮਰੇ ਵੀ ਏਸੀ, ਗੱਡੀਆਂ ਵੀ ਏਸੀ, ਪਰ ਸਾਰਾ ਦਿਨ ਅੱਗੇ ਟੈਲੀਵਿਜ਼ਨ ਜ਼ਰੂਰ ਹੈ, ਸੀਰੀਅਲ ਪੁੱਛ ਲਓ ਕਿ ਕਿਹੜਾ ਕਿਹੜਾ ਹੈ। ਸਾਰੇ ਯਾਦ ਹੋਣਗੇ ਮੇਰੀਆਂ ਭੈਣਾਂ ਨੂੰ, ਮੈਨੂੰ ਪਤਾ ਕਿ ਕਿਹੜੇ ਸੀਰੀਅਲ ਦੇ ਵਿੱਚ ਕੀ ਆ ਰਿਹਾ, ਕਿਹੜੇ 'ਚ ਨਹੁੰ ਲੜ ਰਹੀ ਹੈ, ਕਿਹਦੇ 'ਚ ਸੱਸ ਲੜ ਰਹੀ ਹੈ, ਸਾਰਾ ਯਾਦ ਹੋਵੇਗਾ। ਪਰ ਮੀਰ ਮੰਨੂ ਦੀ ਜੇਲ੍ਹ ਦੇ ਉੱਪਰ ਜੋ ਕੁਛ ਵਾਪਰਿਆ ਉਹ ਤੁਹਾਡੇ ਵਡੇਰੇ ਸੀ, ਬੇਗਾਨੇ ਥੋੜ੍ਹਾ ਸੀ, ਉਹ ਸਾਨੂੰ ਯਾਦ ਨਹੀਂ। ਸਾਡੀ ਗੋਦ ਦੇ ਵਿੱਚੋਂ ਬੱਚਿਆਂ ਨੂੰ ਇਤਿਹਾਸ ਦੀਆਂ ਜਿਹੜੀਆਂ ਇਹ ਸਾਖੀਆਂ ਜਿਨ੍ਹਾਂ ਨੇ ਉਹਨਾਂ ਨੂੰ ਗੁਰਮਤਿ ਦੀ ਵਿਚਾਰਧਾਰਕ ਪਰੰਪਰਾ ਦੇ ਨਾਲ ਜੋੜਨਾ ਸੀ ਉਹ ਤਾਂ ਖਤਮ ਹੋ ਗਈਆਂ, ਸਾਡੇ ਬੱਚਿਆਂ ਨੂੰ ਇਹ ਪਤਾ ਹੈ ਕਿ ਕਿਹੜਾ ਐਕਟਰ ਕਿਹੜੀ ਫਿਲਮ ਦੇ ਵਿੱਚ ਆਇਆ, ਉਹ ਕਿਉਂ ਹੈ? ਕਿਤੇ ਨਾ ਕਿਤੇ ਅਸੀਂ ਆਪਣੀ ਮਾਨਸਿਕਤਾ ਦੇ 'ਚ ਧਰਮ ਨੂੰ ਮਨਫੀਤ ਨਹੀਂ ਕਰਦੇ ਜਾ ਰਹੇ? ਮੇਰੀਓ ਭੈਣੋ, ਅਸੀਂ ਤਾਂ ਉਹਨਾਂ ਦੇ ਵੰਸ਼ਜ ਹਾਂ ਕਿ ਮਾਂ ਦੀ ਗੋਦ ਦੇ ਵਿੱਚੋਂ ਬੱਚੇ ਨੂੰ ਚੁੱਕਿਆ ਜਾਂਦਾ ਅਤੇ ਉਸਨੂੰ ਹਵਾ ਦੇ ਵਿੱਚ ਉਛਾਲਿਆ ਜਾਂਦਾ ਅਤੇ ਹਵਾ ਦੇ ਵਿੱਚ ਉਛਾਲੇ ਬੱਚੇ ਦੇ ਥੱਲੇ ਨੇਜਾ ਕਰ ਦਿੱਤਾ ਜਾਂਦਾ, ਬੱਚਾ ਨੇਜੇ ਦੇ ਵਿੱਚ ਪਰੋਇਆ ਜਾਂਦਾ, ਉਹਦੀ ਇੱਕ ਚੀਕ ਨਿਕਲਦੀ ਹੈ ਅਤੇ ਮਾਂ ਦੀ ਜਿਹੜੀ ਦਰਦ ਭਰੀ ਆਵਾਜ਼, ਇੱਕ ਕਵੀ ਕਹਿੰਦਾ, ਕਹਿੰਦਾ ਖੂਨ ਨਾਲ ਲੱਥ ਪੱਥ ਸੂਲੀ ਟੰਗੇ ਪੁੱਤਰ ਨੂੰ, ਪੁੱਛਦੀ ਫਿਰੇ ਇੱਕ ਮਾਈ, ਪੁੱਤਰ ਜੀ ਸੂਲੀ ਉੱਤੇ ਨੀਂਦ ਕਿਵੇਂ ਆਈ? ਬੇਟਾ ਤੂੰ ਭੁੱਖਾ ਸੀ, ਤੇਰੇ ਕੋਲ ਤਾਂ ਪੀੜੂ ਪਾਣੀ ਵੀ ਨਹੀਂ ਸੀ, ਤੂੰ ਤਾਂ ਮੇਰੀ ਗੋਦ ਦੇ ਵਿੱਚ ਨਹੀਂ ਸੀ ਸੌ ਰਿਹਾ, ਹੁਣ ਤੂੰ ਸੂਲੀ ਦੇ ਉੱਪਰ ਕਿਵੇਂ ਸੌ ਗਿਆ? ਨੇਜੇ ਦੇ ਉੱਪਰ ਚੁੱਪਚਾਪ ਤੂੰ ਸ਼ਹਾਦਤ ਨੂੰ ਕਿਵੇਂ ਪ੍ਰਵਾਨ ਕਰ ਲਿਆ? ਅਤੇ ਉਹ ਕਵੀ ਕਹਿੰਦਾ, ਉਸ ਬੱਚੇ ਦੀ ਆਤਮਾ 'ਚੋਂ ਇੱਕ ਆਵਾਜ਼ ਆਉਂਦੀ ਸੀ, ਸੁੱਤਿਆਂ ਨੂੰ ਸਾਨੂੰ ਨਾ ਜਗਾਈ ਨੀ ਅੰਮੀਏ, ਹੱਸ ਕੇ ਸ਼ਹੀਦੀ ਅਸਾਂ ਪਾਈ। ਸਾਡਾ ਉਹ ਵਿਰਸਾ ਕਿੱਥੇ ਗਿਆ? ਉਹ ਵਿਰਸਾ ਅੱਜ ਸਾਡੇ 'ਚੋਂ ਗੁਆਚਦਾ ਜਾ ਰਿਹਾ। ਇਹਨਾਂ ਵਰਤਾਰਿਆਂ ਦੇ ਵਿੱਚੋਂ, ਇਹਨਾਂ ਘੱਲੂਘਾਰਿਆਂ ਦੇ ਵਿੱਚੋਂ ਜੇਕਰ ਅਸੀਂ ਕੌਮ ਦੇ ਵਿੱਚ ਏਕਤਾ ਅਤੇ ਇਤਫਾਕ ਪੈਦਾ ਨਹੀਂ ਕਰਦੇ, ਜੇਕਰ ਅਸੀਂ ਕੌਮ ਦੇ ਉਸ ਸੁਨਹਿਰੀ ਵਿਰਸੇ ਦੇ ਨਾਲ ਜੁੜਦੇ ਨਹੀਂ, ਤਾਂ ਮੇਰੇ ਖਿਆਲ ਦੇ ਨਾਲ ਸਾਡੇ ਇਕੱਠੇ ਹੋ ਕੇ
ਬੈਠਣ ਦਾ ਕੋਈ ਲਾਭ ਨਹੀਂ ਜੇਕਰ ਸਾਡੀ ਸੁਰਤ ਜਿਹੜੀ ਹੈ ਉਸ ਚੇਤਨਤਾ ਦੇ ਵਿੱਚ ਉਸ ਬਲਵਾਨਤਾ ਨੂੰ ਨਾ ਲੈ ਕੇ ਆ ਸਕੀ। ਵਕਤ ਮੇਰਾ ਸਮਾਪਤ ਹੈ, 2-4 ਮਿੰਟ ਜ਼ਿਆਦਾ ਲੈ ਗਿਆ, ਖਿਮਾ ਦਾ ਜਾਚਕ ਹੈ। ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਬਜੀਤ ਸਿੰਘ ਹੁਣੀ ਪਹੁੰਚ ਚੁੱਕੇ ਨੇ, ਅੱਜ ਦੇ ਹਾਲਾਤਾਂ ਦੇ ਬਾਰੇ ਕੌਮੀ ਚਿੰਤਨ ਉਹਨਾਂ ਨੇ ਤੁਹਾਡੇ ਨਾਲ ਸਾਂਝਾ ਕਰਨਾ, ਮੇਰਾ ਵਕਤ ਸਮਾਪਤ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਕੋਈ ਰਸਨਾ ਵਾਂਝੀ ਨਾ ਰਹੇ। ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।